भगवंत मान ते केजरीवाल का रौला पै गया। मामला जिहड़ा वह बहुत करोड़ी दसा जा रहा है, बहुत करोड़ी मसला की है, रौला की पै गया। इस अहम खबर के उपर अहम जी चर्चा करेंगे। उधर नाल ही कांग्रेस के खलारा जिहड़ा वह वड्डे पद्धर से पै गया। प्रताप सिंह बाजवा नवजोत सिंह सिद्धू जिहड़े आमो सामने हो गए, हुण इहदे विच ठीक कौन है, प्रताप सिंह बाजवा जां नवजोत सिंह सिद्धू? नवजोत सिंह सिद्धू की रैली से प्रताप सिंह बाजवा की तकलीफ हुई है, इस पर भी गलबात जी करांगे। उधर नाल ही गलबात करांगे कि डीजीपी एडीजीपी आईजी डीआईजी एसएसपी तक जिहड़े आ उह बहुत वड्डे हुक्म जिहड़े उह जारी हो गए आ, किहड़े हुक्म जारी होए आ, कि उह ठीक ने, इस सारी खबर से गलबात करांगे। मेरे नाल प्रोफेसर मनजीत सिंह अणखी साहब जुड़े आ। सब तो पहला मैं उन्होंने स्वागत करूं फिर प्रोग्राम की शुरुआत। अणखी साहब स्वागत है प्रोग्राम में तुहाडा। बहुत बहुत शुक्रिया सुखविंदर जी, सत श्री अकाल। अणखी साहब, नवजोत सिंह सिद्धू की महाराज के रैली हो जाती है, जिन्ना इकट्ठ अपने पंजाब दे विच धरनियां दे विच सारी कांग्रेस रल के करती है, उदू वड्डा इकट्ठ जिहड़ा नवजोत सिंह सिद्धू इकला कर लैंदे आ, बावजूद इसके कि वड्डे कांग्रेसी लीडरां दे वल्लों अपने नेड़े दे वर्करां नूं रैली दे विच जाण तों रोकिया गया, सरकारी अड़िके दे बावजूद नवजोत सिंह सिद्धू उत्थे वड्डा इकट्ठ जिहड़ा उह कर लैंदे आ, तां उधर प्रताप सिंह बाजवा ने नवजोत सिंह सिद्धू की इस रैली से इतराज जताया, कहिंदे जी तुसीं अपना जिहड़ा उह वक्खरा अखाड़ा ना लो। नवजोत सिंह सिद्धू ने वह कांग्रेस के वर्करां की रैली की, कांग्रेस के बैनर हेठ रैली की, राहुल गांधी खड़गे प्रियंका गांधी सोनिया गांधी उन्हां दी उस रैली दे विच फोटो लगियां हुई सी, तां फिर प्रताप सिंह बाजवा वक्खरा चोण अखाड़ा क्यों कह रहे हैं? क्योंकि नवजोत सिंह सिद्धू पहला साफ कर चुके हैं कि उन्होंने कोई सद्दा जिहड़ा पंजाब दे विच लग रहे धरना प्रदर्शन दे लई दित्ता नहीं जांदा, उन्होंने किसी मीटिंग दे विच नहीं जिहड़ा वह बुलाया जा चुके हैं। नवजोत सिंह सिद्धू पहला यह भी गल साफ कर चुके हैं कि मैं भाई बिन बुलाया दरबार साहब जाना, तो उन्होंने सद्या नहीं जाता, जिथे वर्कर ने उन्होंने सद के कहता कि आके सानू संबोधन करो, उन्होंने जाके संबोधन करता, तो प्रताप सिंह बाजवा इतराज क्यों? एहोजा इतराज उदो होया सी जदों नवजोत सिंह सिद्धू ने बठिंडा दे विच रैली करके यह गल 75-25 वाली गल पहली बार कही सी, उदो पंजाब दे कांग्रसियां नू कैप्टन अमरिंदर सिंह दे नेड़िआं नू तकलीफ हुई सी, तां हुण नवजोत सिंह सिद्धू ने जिक्र 80-20 दा करता, कहिंदे जी रातां नू मिलदे आ, कहिंदे जी ये तां डर दे मुद्दे नहीं चक रहे, कई तां हुण किते तकलीफ बाजवा साहब नू इहदी तां नहीं होई, इह इतराज क्यों आ, इह दस्सिओ जरा। सुखविंदर जी, तुसीं अपने इस विशाल प्रश्न च बड़े सवाल जिहड़े उठाए ने, खास तौर पर प्रताप सिंह बाजवा और नवजोत सिद्धू दे संबंध में। जिस दिन नवजोत सिद्धू की रैली होनी थी तो उस दिन आपां सवेर के प्रोग्राम च इस मुद्दे के उत्ते विशेष गल की, तो तुहाडे एक प्रश्न के जवाब दे विच मैं ये गल कही सी कि यह रैली नवजोत सिद्धू का पंजाब दे विच सियासी भविष्य का तय करेगी। सुखविंदर जी, बिल्कुल उस तरीके उस दिन तो लैके हुण तक जिस तरीके नवजोत सिद्धू पंजाब की सियासत शायद नहीं सारे के सामने है, उस रैली में बड़ी सुनी तुसीं गल की, पंजाब के उन्होंने अहम मुद्दे उठाए, वो मुद्दे उठाए जिन्हों मुद्दों के उत्ते कदे भी पंजाब की ये संविधानक जिहड़े विधायक बने ने कदे भी इन्होंने मुद्दों से उन्होंने ना तो सरकार को घेरिया तो ना ही पिछले दिनों में अकाली भाजपा सरकार को निशाने लाए, कदे भी सरदार प्रताप सिंह बाजवा या राजा बड़िंग के वो कदे भी यही शब्दावली जिहे मुद्दे आप नहीं सुने जिहड़े उस दिन नवजोत सिंह। नंबर दो, उस रैली दे विच जिस तरीके नाल इन्हां ने अड़के लाए वर्करां नूं मना कीता उस सब दे बावजूद उस सफल रैली जिहड़ी मन्नी जांदी है, पर नवजोत सिद्धू कुदरती तौर ते फिर इन्हां बंदिआं दे इशारे निशाने ते तां रडार ते तां उन्हां ही होणा सी, जिहड़ा हुण इन्हां नेतावां नूं इक किस्म दा जिहड़ी चिंता आ उह नवजोत सिद्धू दे वध रहे कद दी आ, पहलां वी इसे कद करके ही उन्होंने साइडलाइन किया जाता रहा, क्योंकि जिथे नवजोत सिद्धू चले जाते हैं फिर उत्थे बाकी कांग्रसी लीडर की कोई भी फुकत जी नहीं रह जाती, चाहे वह प्रताप सिंह बाजवा होनी हो, चाहे वह राजा बड़िंग होनी हो, चाहे कोई होर हो। हुण मैं कली कली तुहाडी गल का जवाब दिना, जेकर प्रताप सिंह बाजवा इस वे विरोधी धिर के नेता नहीं तो ठीक है, वह कांग्रेस पार्टी के विरोधी धिर के नेता ने, पर जेकर उन्हों का तुम आधार वेखो तो अपने जिले के ਵਿੱਚ ਵੀ ਉਹ ਆਧਾਰ ਨਹੀਂ ਹੈਗਾ ਜਿਹੋ ਜਿਹਾ ਆਧਾਰ ਨਵਜੋਤ ਸਿੰਘ ਸਿੱਧੂ ਦਾ ਹੈਗਾ, ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ, ਪਰ ਉਹਨਾਂ ਦਾ ਆਧਾਰ ਆਪਣੇ ਜ਼ਿਲ੍ਹੇ 'ਚ ਕਿੰਨਾ ਗਿਆ ਇਹ ਉਸ ਹਲਕੇ ਦੇ ਲੋਕਾਂ ਨੂੰ ਪੁੱਛਿਆ ਜਾ ਸਕਦਾ, ਉੱਥੇ ਸੁਖਜਿੰਦਰ ਸਿੰਘ ਰੰਧਾਵਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ
ਦਾ ਵੱਧ ਅਸੀਂ ਕਹਿ ਸਕਦੇ ਕਿ ਆਧਾਰ ਪ੍ਰਤਾਪ ਸਿੰਘ ਬਾਜਵਾ ਤੋਂ ਹੈਗਾ ਕਿਉਂਕਿ ਉਹ ਲੋਕਾਂ ਦੀ ਸਿੱਧੀ ਅਪਰੋਚ ਕਰ ਰੱਖਦੇ ਆ। ਜਦੋਂ ਕਿ ਪ੍ਰਤਾਪ ਸਿੰਘ ਬਾਜਵਾ ਆਪਣੇ ਹਲਕੇ ਦੇ ਵਿੱਚ ਕਦੇ ਕਦੇ ਹੀ ਇਹ ਜਾਂਦੇ ਰਹੇ ਆ, ਤਾਂ ਤੁਸੀਂ ਇੱਥੋਂ ਹੀ ਤੁਸੀਂ ਆਧਾਰ ਵੀ ਵੇਖ ਲਓ। ਜਦੋਂ ਕਿ ਨਵਜੋਤ ਸਿੱਧੂ ਇਸ ਵੇਲੇ ਨੈਸ਼ਨਲ ਪੱਧਰ ਦਾ ਵੀ ਇੱਕ ਜਾਣਿਆ ਪਛਾਣਿਆ ਚਿਹਰਾ ਹੈਗਾ ਕਾਂਗਰਸ ਦਾ, ਬੇਸ਼ੱਕ ਕਾਂਗਰਸ ਹਾਈਕਮਾਨ ਉਹਨਾਂ ਨੂੰ ਇਸ ਵੇਲੇ ਉਹੋ ਜਿਹਾ ਵੇਟੇਜ ਨਹੀਂ ਦੇ ਰਹੀ, ਪਰ ਇਸ ਸਭ ਦੇ ਬਾਵਜੂਦ ਨਵਜੋਤ ਸਿੱਧੂ ਕਾਂਗਰਸ ਦਾ ਮੰਤਰੀ ਪੱਧਰ ਦਾ ਚਿਹਰਾ ਹੈਗਾ, ਕੌਮੀ ਪੱਧਰ ਦਾ ਵੀ ਚਿਹਰਾ। ਇਸੇ ਗੱਲ ਦਾ ਪ੍ਰਮਾਣ ਹੈ ਕਿ ਉੱਥੇ ਇਕੱਠ ਵੀ ਕਾਫੀ ਜ਼ਿਆਦਾ ਹੋ ਗਿਆ। ਐਜ਼ ਅ ਵਰਕਰ ਨਵਜੋਤ ਸਿੰਘ ਸਿੱਧੂ ਉੱਥੇ ਜਾਂਦੇ ਆ, ਔਰ ਐਜ਼ ਅ ਵਰਕਰ ਉੱਥੇ ਏਡਾ ਵੱਡਾ ਇਕੱਠ ਹੋਣਾ ਇਸ ਗੱਲ ਦਾ ਪ੍ਰਮਾਣ ਹੀ ਹੈ ਜੀ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਉਸਦੀ ਅੱਜ ਵੀ ਉਸੇ ਤਰੀਕੇ ਨਾਲ ਅਪਰੋਚ ਹੈਗੀ ਆ, ਉਸਦੀ ਸ਼ਖਸੀਅਤ ਉਸੇ ਤਰੀਕੇ ਨਾਲ ਲੋਕ ਉਸਨੂੰ ਵੇਖਦੇ ਕਿ ਹਾਂ ਵੀ ਇਹ ਬੰਦਾ ਨਵਜੋਤ ਸਿੰਘ ਸਿੱਧੂ ਆ। ਇਸ ਬਰਾਬਰਤਾ ਦੇ ਪੱਖ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੂੰ ਆਪਣੇ ਪਰ ਜਿਹੜੇ ਆ ਖੁਦ ਹੀ ਤੋਲ ਲੈਣੇ ਚਾਹੀਦੇ। ਨੰਬਰ ਦੋ, ਬੋਲ ਸੁਖਵਿੰਦਰ ਜੀ, ਜੇਕਰ ਤੁਸੀਂ ਉਸ ਵਿਅਕਤੀ ਨੂੰ ਪੰਜਾਬ ਦੇ ਵਿੱਚ ਕਿਸੇ ਵੀ ਰੈਲੀ ਕਿਸੇ ਵੀ ਧਰਨੇ ਵਿੱਚ ਨਹੀਂ ਸਕਦੇ ਔਰ ਇੱਕ ਵਿੱਥ ਬਣਾ ਕੇ ਚੱਲ ਰਹੇ ਜੇ, ਤੇ ਦੂਜੇ ਪਾਸੇ ਉਹ ਵਿਅਕਤੀ ਹਰਨ ਤੇ ਚੋਣਾਂ ਹਰਨ ਦੇ ਦੂਜੇ ਦਿਨ ਹੀ ਬਾਹਰ ਆਪਣੇ ਵਿਅਕਤੀ ਧੜੇ ਦੇ ਨਾਲ ਲੋਕਾਂ ਨਾਲ ਨਿਕਲ ਕੇ ਮੌਜੂਦਾ ਪੰਜਾਬ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੰਦਾ, ਤੇ ਤੁਸੀਂ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਅਜਿਹਾ ਕੁਛ ਕੀਤਾ ਨਹੀਂ। ਨੰਬਰ ਦੋ, ਨਵਜੋਤ ਸਿੱਧੂ ਨੂੰ ਤੁਸੀਂ ਕਿਸੇ ਰੈਲੀ ਦੇ ਵਿੱਚ ਕਿਸੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦਾ ਕੋਈ ਸੱਦਾ ਪੱਤਰ ਨਹੀਂ ਦਿੰਦੇ, ਈਵਨ ਕਿ ਪਟਿਆਲਾ ਵਿੱਚ ਵੀ ਹੋਈ ਕੋਈ ਰੈਲੀ ਹੁੰਦੀ ਤੁਸੀਂ ਉੱਥੇ ਨਹੀਂ ਸੱਦੇ, ਤਾਂ ਫਿਰ ਜੇਕਰ ਉਹ ਵਿਅਕਤੀ ਆਪਣੀ ਹੀ ਪਾਰਟੀ ਨੂੰ ਤਾਂ ਚੁੱਕਣ ਵਾਸਤੇ ਇੱਕ ਵੱਖਰੀ ਰੈਲੀ ਕਰ ਰਿਹਾ, ਮੈਂ ਵੱਖਰੀ ਰੈਲੀ ਕਹੂੰਗਾ ਹਾਲਾਂਕਿ ਉਹ ਕਾਂਗਰਸ ਦੀ ਰੈਲੀ ਹੈ ਕਰ ਰਿਹਾ, ਤਾਂ ਉਹ ਚਾਹੀਦਾ ਤਾਂ ਇਹ ਸੀ ਕਿ ਇਹ ਉੱਥੇ ਜਾ ਕੇ ਸ਼ਾਮਲ ਹੁੰਦੇ, ਪਰ ਇਹ ਨਹੀਂ ਗੇ, ਤਾਂ ਇਸ ਕਰਕੇ ਵੀ ਜਿਹੜਾ ਉਹ ਬੰਦੇ ਨੇ ਜੇਕਰ ਕਰ ਦਿੱਤਾ ਤਾਂ ਫਿਰ ਮੇਰਾ ਨਹੀਂ ਖਿਆਲ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਕੋਈ ਇਤਰਾਜ਼ ਜਿਹੜਾ ਹੋਣਾ ਚਾਹੀਦਾ। ਹੁਣ ਜੇਕਰ ਸੁਖਵਿੰਦਰ ਜੀ ਪ੍ਰਤਾਪ ਸਿੰਘ ਬਾਜਵੇ ਦੀ ਰਾਜਨੀਤੀ ਦੀ ਮੈਂ ਗੱਲ ਕਰਾਂ, ਮੈਂ ਉਸ ਹਲਕੇ ਨਾਲ ਸੰਬੰਧਿਤ ਹਾਂ, ਪ੍ਰਤਾਪ ਸਿੰਘ ਬਾਜਵਾ ਕਦੇ ਵੀ ਇਹਨਾਂ ਚੋਣਾਂ ਤੋਂ ਪਹਿਲਾਂ ਕਾਦੀਆਂ ਵਿੱਚ ਨਹੀਂ ਸਨ ਆਏ। ਨੰਬਰ ਦੋ, ਜਦੋਂ ਉਹ ਪਹਿਲਾਂ ਕਾਂਗਰਸ ਦੇ ਪ੍ਰਧਾਨ ਸਨ ਕੈਪਟਨ ਅਮਰਿੰਦਰ ਸਿੰਘ 2017 ਤੱਕ, ਕੈਪਟਨ ਅਮਰਿੰਦਰ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ, ਕੈਪਟਨ ਪ੍ਰਤਾਪ ਸਿੰਘ ਬਾਜਵਾ ਨੂੰ ਦਿੱਲੀ ਤੋਰ ਦਿੱਤਾ ਜਾਂਦਾ ਬਤੌਰ ਰਾਜ ਸਭਾ ਮੈਂਬਰ ਦਾ, ਫਿਰ ਉਸ ਤੋਂ ਮਗਰੋਂ ਇਹ ਕਦੇ ਵੀ ਨਹੀਂ ਆਏ। ਉਸ ਤੋਂ ਬਾਅਦ ਸ਼ਮਸ਼ੇਰ ਸਿੰਘ ਦੂਲੋ ਦਾ ਸਾਥ, ਜਦੋਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਪ੍ਰਧਾਨ ਸੀਗੇ ਉਦੋਂ ਵੀ ਕਾਂਗਰਸ ਦੀ ਕਹਿੰਦੇ ਪਿੱਟੇ ਕਿ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਵਾਂਗਡੋਰ ਦੇ ਦਿਓਗੇ ਤਾਂ 17 ਦੇ ਵਿੱਚ ਜਿਹੜੀ ਆ ਉਹ ਸਰਕਾਰ ਆ ਜਾਊਗੀ, ਉਦੋਂ ਵੀ ਪਿੱਟੇ ਤੇ ਬਾਜਵਾ ਸਾਹਿਬ ਤੋਂ ਫਿਰ ਕਮਾਨ ਲੈ ਕੇ ਫਿਰ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਤੀ ਗਈ ਔਰ ਫਿਰ ਨਵਜੋਤ ਸਿੰਘ ਸਿੱਧੂ ਵੀ ਸ਼ਾਮਿਲ ਹੋਏ ਕਾਂਗਰਸ ਦੇ ਵਿੱਚ ਆ ਕੇ ਬਲ ਮਿਲਿਆ ਸਰਕਾਰ ਬਣੀ, ਪ੍ਰਤਾਪ ਸਿੰਘ ਬਾਜਵਾ ਨੂੰ ਨਕਾਰ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਗਿਆ, ਕਿਉਂਕਿ 2017 ਦੀਆਂ ਸੁਖਵਿੰਦਰ ਸਿੰਘ ਜਦੋਂ ਚੋਣਾਂ ਸਨ ਤਾਂ ਉਸ ਵੇਲੇ ਕਾਂਗਰਸੀ ਨੇਤਾ ਇਹ ਸੋਚਦੇ ਸਨ ਕਿ ਜੇਕਰ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣਾਉਣੀ ਆ ਤਾਂ ਫਿਰ ਉਹ ਪ੍ਰਤਾਪ ਸਿੰਘ ਬਾਜਵਾ ਦੀ ਲੀਡਰਸ਼ਿਪ ਵਿੱਚ ਨਹੀਂ ਬਣ ਸਕੀ, ਇਸ ਕਰਕੇ ਇਹਨਾਂ ਨੂੰ ਬਦਲਿਆ ਗਿਆ। ਤਾਂ ਸੁਖਵਿੰਦਰ ਜੀ ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣਾਉਂਦੇ ਆ। ਕਾਂਗਰਸ ਸਰਕਾਰ ਬਣਨ ਤੋਂ ਬਾਅਦ ਫਿਰ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਦਾ ਕੈਪਟਨ ਅਮਰਿੰਦਰ ਸਿੰਘ ਨਾਲ ਇੱਟ ਖੜਿਕਾ ਰਹਿੰਦਾ, ਇਹ ਸਾਰਿਆਂ ਲੋਕਾਂ ਨੂੰ ਪਤਾ। ਕੈਪਟਨ ਅਮਰਿੰਦਰ ਸਿੰਘ ਨੂੰ ਇਹਨਾਂ ਨੇ ਸ਼ਮਸ਼ੇਰ ਸਿੰਘ ਦੋਲੋ ਨੂੰ ਨਾਲ ਮਿਲ ਕੇ ਕਈ ਚਿੱਠੀਆਂ ਲਿਖੀਆਂ, ਕੈਪਟਨ ਅਮਰਿੰਦਰ ਸਿੰਘ ਨੇ ਕਦੇ ਵੀ ਉਸ ਚਿੱਠੀ ਨੂੰ ਦੇਖਿਆ ਤੱਕ ਨਹੀਂ, ਕਦੇ ਜਵਾਬ ਨਹੀਂ ਦਿੱਤਾ, ਤਾਂ ਇਸ ਗੱਲ ਨੂੰ ਪ੍ਰਤਾਪ ਸਿੰਘ ਬਾਜਵਾ ਨੇ ਵੀ ਖੁਦ ਮੰਨਿਆ। ਸੁਖਵਿੰਦਰ ਜੀ, ਅਗਲੀ ਗੱਲ ਮੈਂ ਜ਼ਰੂਰ ਕਰਨ ਦੱਸਣੀ ਚਾਹਾਂਗਾ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਦੀ ਕੋਈ ਵੀ ਵੇਟਿਸ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਦਿੱਤੀ, ਤਾਂ ਬੜੇ ਤਿੱਖੇ ਬਿਆਨ ਜਿਹੜੇ ਸੀ ਪ੍ਰਤਾਪ ਸਿੰਘ ਬਾਜਵਾ ਦੇ ਉਹਨਾਂ ਦਿਨਾਂ 'ਚ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਹੁੰਦੇ ਰਹੇ। ਫਿਰ ਉਹ ਇੱਕ ਟਾਈਮ ਇੱਦਾਂ ਦਾ ਵੀ ਆਇਆ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਦਾਂ ਲੱਗਣ ਲੱਗਾ ਕਿ ਨਵਜੋਤ ਸਿੱਧੂ ਉਹਨਾਂ 'ਤੇ ਹਾਵੀ ਹੋ ਰਿਹਾ, ਫਿਰ ਉਹਨਾਂ ਨੇ ਸੁਲਾਹ ਜਿਹੜੀ ਆ ਪ੍ਰਤਾਪ ਸਿੰਘ ਬਾਜਵਾ ਨਾਲ ਕੀਤੀ, ਪ੍ਰਤਾਪ ਸਿੰਘ ਬਾਜਵਾ ਨੇ ਕੈਪਟਨ ਨਾਲ ਸੁਲਾਹ ਕੀਤੀ, ਤਾਂ ਕੈਪਟਨ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਵਿਧਾਨ ਸਭਾ ਹਲਕਾ ਬਟਾਲਾ ਦਾ ਇੰਚਾਰਜ ਬਣਾ ਦਿੱਤਾ। ਤਾਂ ਸੁਖਵਿੰਦਰ ਜੀ, ਉਹ ਮੈਨੂੰ ਯਾਦ ਆ ਉਹ ਖਾਸ ਤੌਰ 'ਤੇ 2021 ਦਾ ਉਹ ਸਮਾਂ, ਸਵਾ ਕੁ ਮਹੀਨੇ ਵਾਸਤੇ ਪ੍ਰਤਾਪ ਸਿੰਘ ਬਾਜਵੇ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਸ਼ਕਤੀਆਂ ਜਿਹੜੀਆਂ ਬਖਸ਼ੀਆਂ, ਤਾਂ ਉਸ ਵਕਤ ਬਟਾਲੇ ਦੇ ਵਿੱਚ ਮੈਂ ਤੁਹਾਨੂੰ ਮੁਨਸ਼ੀ ਤੋਂ ਲੈ ਕੇ ਥਾਣੇ ਦੇ ਮੁਨਸ਼ੀ ਤੋਂ ਲੈ ਕੇ ਤੇ SSP ਤੱਕ ਪ੍ਰਤਾਪ ਸਿੰਘ ਬਾਜਵਾ ਨੇ ਸ਼ਹਿਰ 'ਚ ਬਦਲੀਆਂ ਕਰਵਾਈਆਂ, ਤੇ ਇਹ ਕਿਹਾ ਕਿ ਮੇਰਾ ਚੋਪਰ ਜਿਹੜਾ ਘੁੰਮ ਰਿਹਾ, ਮੇਰਾ ਚੋਪਰ ਪਤਾ ਨਹੀਂ ਕਿੱਥੇ ਜਾਣਾ ਕਿੱਥੇ ਜਾਣਾ, ਪੂਰੀ ਇੱਕ ਮਹੀਨਾ ਪ੍ਰਤਾਪ ਸਿੰਘ ਬਾਜਵਾ ਨੇ ਬਟਾਲੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਉਹ ਇਸ ਤੋਂ ਪਹਿਲਾਂ ਸ਼ਾਇਦ ਤੁਸੀਂ ਉਹ ਇੰਸੀਡੈਂਟ ਜਿਹੜਾ ਉਹ ਭੁੱਲ ਗਏ ਜਾਂ ਸਕਿਪ ਕਰ ਗਿਆ ਕਿ ਕਹਿੰਦੇ ਕਿ ਮੀਟਿੰਗ ਉਹਨਾਂ ਦੀ ਨਵਜੋਤ ਸਿੰਘ ਸਿੱਧੂ ਦੇ ਨਾਲ ਹੁੰਦੀ ਹੈ ਔਰ ਕਹਿੰਦੇ ਆ ਕਿ ਆਪਾਂ ਫੌਜੀ ਨੂੰ ਲਾਉਣਾ ਹੈਗਾ। ਨਵਜੋਤ ਸਿੰਘ ਸਿੱਧੂ ਸਮਝ ਨਹੀਂ ਪਾ ਰਹੇ ਕਿ ਫੌਜੀ ਕੌਣ ਹੈ, ਫਿਰ ਬਾਅਦ ਦੇ ਵਿੱਚ ਸਮਝਾਉਂਦੇ ਆ ਕਿ ਭਾਈ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਦਾ। ਨਵਜੋਤ ਸਿੰਘ ਸਿੱਧੂ ਤਾਂ ਪਹਿਲਾਂ ਹੀ ਬੇਅਦਬੀਆਂ ਦੇ ਉੱਪਰ ਗੋਲੀਕਾਂਡ ਦੇ ਉੱਪਰ ਸਰਕਾਰ ਨੂੰ ਲਗਾਤਾਰ ਜਿਹੜਾ ਘੇਰ ਰਹੇ ਸੀ ਮੰਤਰੀ ਪਦ ਤੋਂ, ਉਹਨਾਂ ਨੇ ਅਸਤੀਫਾ ਵੀ ਦਿੱਤਾ ਔਰ ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਅਹਿਸਾਸ ਹੁੰਦਾ ਹੈ ਕਿ ਭਾਈ ਪਹਿਲਾਂ ਨਵਜੋਤ ਸਿੰਘ ਸਿੱਧੂ ਹੁਣ ਤਾਕਤਵਰ ਆ, ਉਹ ਜਾ ਕੇ ਨਵਜੋਤ ਸਿੰਘ ਸਿੱਧੂ ਨਾਲ ਮੀਟਿੰਗ ਕਰਦੇ ਆ
ਔਰ ਮੀਟਿੰਗ ਦੇ ਵਿੱਚ ਫਿਰ ਕਹਿੰਦੇ ਆ ਕਿ ਆਪਾਂ ਕੈਪਟਨ ਨੂੰ ਕਹਿੰਦੇ ਲਾਈਏ ਔਰ ਕੈਪਟਨ ਨੂੰ ਲਾਉਣ ਦੀਆਂ ਗੱਲਾਂ ਕਰਦੇ ਔਰ ਨਵਜੋਤ ਸਿੰਘ ਸਿੱਧੂ ਮੀਟਿੰਗ ਕਰਕੇ ਜਾਂਦੇ ਆ ਔਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਦੂਜੇ ਕੁ ਦਿਨ ਜਿਹੜਾ ਪ੍ਰਤਾਪ ਸਿੰਘ ਬਾਜਵਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨਾਲ ਜਿਹੜਾ ਉਹ ਚਾਹ ਦੀ ਪਿਆਲੀ ਜਾਂ ਕੁਝ ਹੋਰ ਕਹਿੰਦੇ ਸਾਂਝੇ ਕਰ ਰਹੇ ਹੁੰਦੇ ਆ ਨਵਜੋਤ ਸਿੰਘ ਸਿੱਧੂ ਵੀ ਬੜਾ ਹੈਰਾਨ ਹੁੰਦੇ ਆ ਵੀ ਇਹ ਬੰਦਾ ਪਹਿਲਾਂ ਤਾਂ ਮੈਨੂੰ ਕਹਿ ਰਿਹਾ ਕਿ ਆਪਾਂ ਇਹਨੂੰ ਲਾਉਣਾ ਅੱਜ ਇਹਦੇ ਨਾਲ ਜਾ ਕੇ ਬਹਿ ਗਏ ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਾਂਠ ਗਾਂਠ ਹੁੰਦੀ ਹੈ ਸ਼ਾਇਦ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਭਾਈ ਹੁਣ ਕੈਪਟਨ ਅਮਰਿੰਦਰ ਸਿੰਘ ਜਾਂਦੇ ਜਾਂਦੇ ਚਾਬੀਆਂ ਸ਼ਾਇਦ ਮੈਨੂੰ ਦੇ ਜਾਣ ਸ਼ਾਇਦ ਮੇਰਾ ਕੋਈ ਹੱਥ ਪੱਲਾ ਫੜ ਲੈਣ ਔਰ ਕਹਿ ਦੇਣ ਕਿ ਭਾਈ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਅੱਗੇ ਲਾ ਲਈਏ ਕਹਿਣ ਦਾ ਭਾਵ ਦੂਲੋ ਤੇ ਕੈਪਟਨ ਦੂਲੋ ਔਰ ਨਵਜੋਤ ਸਿੰਘ ਸਿੱਧੂ ਨਾਲ ਮੀਟਿੰਗ ਕਰਨ ਤੋਂ ਬਾਅਦ ਵੀ ਕੈਪਟਨ ਅਮਰਿੰਦਰ ਸਿੰਘ ਕੋਲੇ ਜਾ ਬਹਿੰਦੇ ਆ ਮੈਂ ਅੱਗੇ ਉਹ ਲੱਗਾ ਸਾ ਕਿ ਇਹ ਮੌਕਾ ਪ੍ਰਸਤੀ ਦੀ ਜਿਹੜੀ ਰਾਜਨੀਤੀ ਆ ਇਹ ਉਦਾਂ ਦੀ ਹੀ ਪ੍ਰਤਾਪ ਸਿੰਘ ਬਾਜਵਾ ਦੀ ਕਹੀ ਜਾ ਸਕਦੀ ਸਥਿਤੀ ਤੁਸੀਂ ਬਿਆਨ ਕਰ ਦਿੱਤੀ ਆ ਜਦੋਂ ਫਿਰ ਬਟਾਲੇ ਦੇ ਵਿੱਚ ਇਹਨਾਂ ਨੂੰ ਬਣਾਇਆ ਜਾਂਦਾ ਇੱਕ ਮਹੀਨਾ ਪੂਰਾ ਸ਼ਕਤੀ ਪ੍ਰਦਰਸ਼ਨ ਕਰਦੇ ਆ ਮੌਕਾ ਪ੍ਰਸਤੀ ਦੀ ਮੈਂ ਲੱਗਾ ਗੱਲ ਕਰਨ ਇੱਕ ਮਹੀਨੇ ਬਾਅਦ ਕੀ ਹੁੰਦਾ ਕੈਪਟਨ ਅਮਰਿੰਦਰ ਸਿੰਘ ਸੱਤਾ ਤੋਂ ਲਾਂਭੇ ਹੋ ਜਾਂਦੇ ਤੇ ਪ੍ਰਤਾਪ ਸਿੰਘ ਬਾਜਵਾ ਕਦੇ ਬਟਾਲੇ 'ਚ ਉਸ ਤੋਂ ਬਗਰੋਂ ਬਾਅਦ ਮਖਾਈ ਹੀ ਨਹੀਂ ਦਿੰਦੇ ਜਿੰਨਾ ਚਿਰ ਉਹ LOP ਦੇ ਲੀਡਰ ਨਹੀਂ ਬਣਦੇ ਹੁਣ ਵੀ ਕਦੀ ਬਟਾਲੇ 'ਚ ਉਹਨਾਂ ਦੇ ਕੋਈ ਉਹੋ ਜਿਹਾ ਕਦੀ ਸਰਗਰਮ ਮੈਂ ਕਹਿ ਸਕਦਾ ਕਿ ਰਵੱਈਆ ਜਾਂ ਸਰਗਰਮ ਭੂਮਿਕਾ ਬਟਾਲਾ ਖੇਤਰ 'ਚ ਮੈਂ ਕਦੀ ਦੇਖੀ ਨਹੀਂ ਆਪਣੇ ਹਲਕੇ 'ਚ ਹੋਵੇ ਜਾਂ ਨਾ ਹੋਵੇ ਉਹ ਜ਼ਰੂਰ ਸੋਸ਼ਲ ਮੀਡੀਆ 'ਤੇ ਫੋਟੋ ਪਾਉਂਦੇ ਨੇ ਇਹ ਕੇਵਲ ਉਹਨਾਂ ਦੀ ਮੌਕਾ ਪ੍ਰਸਤੀ ਦੀ ਮੈਂ ਇੱਕ ਮਿਸਾਲ ਜਿਹੜੀ ਆ ਉਹ ਦੇ ਰਿਹਾ ਮੌਕਾ ਪ੍ਰਸਤੀ ਦੀ ਰਾਜਨੀਤੀ ਦੂਸਰੀ ਗੱਲ ਸਿੱਧੂ ਸਾਹਿਬ ਉਹਨਾਂ ਨੂੰ ਇਤਰਾਜ਼ ਕਿਹੜੀ ਕਰਦਾ ਖਾਸ ਜਿਹੜਾ ਪ੍ਰਸ਼ਨ ਜਿੱਥੋਂ ਆਪਾਂ ਚੱਲੇ ਸਾਂ ਇਤਰਾਜ਼ ਸੁਖਵਿੰਦਰ ਜੀ ਇਸ ਗੱਲ ਦਾ ਕਿ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਆਪਣੇ ਆਪ ਨੂੰ ਪੰਜਾਬ ਕਾਂਗਰਸ ਦਾ ਸਭ ਤੋਂ ਸੀਨੀਅਰ ਨੇਤਾ ਉਹ ਮੰਨ ਰਿਹਾ ਔਰ ਉਹਨਾਂ ਦੇ ਮਨ 'ਚ ਇਹ ਵਹਿਮ ਆ ਕਿ ਉਹਨਾਂ ਤੋਂ ਵੱਡਾ ਜਾਂ ਉਹਨਾਂ ਤੋਂ ਸੀਨੀਅਰ ਹੋਰ ਕੋਈ ਵੀ ਨੇਤਾ ਜਿਹੜਾ ਪੰਜਾਬ ਕਾਂਗਰਸ ਦਾ ਪੰਜਾਬ ਦੇ ਵਿੱਚ ਮੌਜੂਦ ਨਹੀਂ ਤੇ ਜੇ 2027 ਦੇ ਵਿੱਚ ਚੋਣਾਂ ਹੁੰਦੀਆਂ ਨੇ ਤੇ ਫਿਰ ਪੱਕਾ ਮੁੱਖ ਮੰਤਰੀ ਦਾ ਜਿਹੜਾ ਉਹ ਚਿਹਰਾ ਉਹ ਹੋਣਗੇ ਔਰ ਹਮੇਸ਼ਾ ਦੂਜੇ ਪਾਸੇ ਸੁਖਵਿੰਦਰ ਜੀ ਇਹ ਗੱਲ ਰਹੀ ਆ ਕਿ ਪ੍ਰਤਾਪ ਸਿੰਘ ਬਾਜਵਾ ਹਮੇਸ਼ਾ ਮੁੱਖ ਮੰਤਰੀ ਦੀ ਜਦੋਂ ਕੁਰਸੀ ਦੀ ਚੋਣ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਣ ਲੱਗਦੇ ਆ ਉਦਾਂ ਦਾ ਝਟਕਾ ਵੱਜਦਾ ਉਹ ਫਿਰ ਜਾ ਕੇ ਬੈਕਬੁੱਕ ਤੇ ਆ ਜਾਂਦੇ ਆ ਤਾਂ ਇਹੋ ਹੀ ਕਾਰਨ ਆ ਜਿਹੜੀ ਮੈਂ ਗੱਲ ਪਹਿਲਾਂ ਗੱਲ ਕੀਤੀ ਕਿ ਆਪਣੇ ਆਪ ਨੂੰ ਸਭ ਤੋਂ ਸੀਨੀਅਰ ਨੇਤਾ ਸਮਝਣਾ ਇਸੇ ਹੀ ਕਾਰਨ ਉਹ ਨਵਜੋਤ ਸਿੱਧੂ ਦੇ ਇਸ ਜਿਹੜਾ ਸਿਆਸੀ ਉਹਨਾਂ ਨੇ ਰੈਲੀ ਕੀਤੀ ਉਹਨੂੰ ਉਹਨਾਂ ਨੂੰ ਇਸ ਮੁੱਦੇ ਤੇ ਇਤਰਾਜ਼ ਆ ਕਿ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਕੱਲ੍ਹ ਨੂੰ ਫਿਰ ਕਾਂਗਰਸ ਹਾਈਕਮਾਨ ਜਿਹੜੀ ਸਮੁੱਚੀ ਵਾਗਡੋਰ ਆ ਕਾਂਗਰਸ ਦੀ ਨਵਜੋਤ ਸਿੱਧੂ ਨੂੰ ਉਹਨਾਂ ਦੇ ਜਿਸ ਤਰੀਕੇ ਨਾਲ ਆਪਾਂ ਉਦਣ ਵੀ ਗੱਲ ਕੀਤੀ ਕਿ ਨਵਜੋਤ ਸਿੱਧੂ ਇਹ ਰੈਲੀ ਕਰਕੇ ਇੱਕ ਕਿਸਮ ਨਾਲ ਆਪਣਾ ਉਸ ਪ੍ਰਭਾਵ ਨੂੰ ਵੀ ਦਰਸਾਉਣਗੇ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਉਹਨਾਂ ਦਾ ਅੱਜ ਦੀ ਤਰੀਕ ਦੇ ਵਿੱਚ ਵੀ ਕਿਹੋ ਜਿਹਾ ਮਹੱਤਵ ਹੈਗਾ ਜਿਹੜਾ ਮਹੱਤਵ ਨਾ ਪਤਾ ਯਾਨੀ ਬਾਜਵਾ ਸਾਹਿਬ ਚਾਹੁੰਦੇ ਆ ਬਾਜਵਾ ਸਾਹਿਬ ਚਾਹੁੰਦੇ ਆ ਕਿ ਅਸੀਂ ਨਵਜੋਤ ਸਿੰਘ ਸਿੱਧੂ ਨੂੰ ਕਿਸੇ ਪਾਸੇ ਸੱਦੀਏ ਨਾ ਨਵਜੋਤ ਸਿੰਘ ਸਿੱਧੂ ਕਾਂਗਰਸ ਦੀ ਰੈਲੀ ਦੇ ਵਿੱਚ ਜਾਂਦੇ ਨਹੀਂ ਉਹਨਾਂ ਨੂੰ ਸੱਦਾ ਨਹੀਂ ਮਿਲਦਾ ਮੀਟਿੰਗ ਦੇ ਵਿੱਚ ਜਾਂਦੇ ਨਹੀਂ ਉਹਨਾਂ ਨੂੰ ਸੱਦਾ ਨਹੀਂ ਮਿਲਦਾ ਪਤਾ ਨਹੀਂ ਲੱਗਦਾ ਉਹਨਾਂ ਨੂੰ ਤਾਂ ਫਿਰ ਨਵਜੋਤ ਸਿੰਘ ਸਿੱਧੂ ਘਰੇ ਬੈਠੇ ਰਹਿਣ ਬਾਹਰ ਆ ਕੇ ਬੋਲਣ ਨਾ ਅਸੀਂ ਉਹਨਾਂ ਨੂੰ ਘਰੇ ਬਿਠਾਈ ਰੱਖੀਏ ਤੇ ਉਹ ਘਰੇ ਬੈਠੇ ਰਹਿਣ ਲੋਕਾਂ ਦੇ ਵਿੱਚ ਆਉਣ ਨਾ ਲੋਕਾਂ ਦੀ ਗੱਲ ਨਾ ਕਰਨ ਤੇ ਅਸੀਂ ਆਪਣੇ ਆਪ ਦੇ ਵਿੱਚ ਮੁੱਖ ਮੰਤਰੀ ਦੇ ਦਾਅਵੇਦਾਰ ਬਣੀ ਜਾਈਏ ਆ ਬਿਲਕੁਲ ਬਿਲਕੁਲ ਸੁਖਵਿੰਦਰ ਜੀ ਇਹਦੇ ਇਹ ਜਿਹੜਾ ਸੁਪਨਾ ਨਾ ਮੁੱਖ ਮੰਤਰੀ ਬਣਨ ਦਾ ਇਹ ਪ੍ਰਤਾਪ ਸਿੰਘ ਬਾਜਵਾ ਨੇ 2002 ਤੋਂ ਲਿਆ ਆ ਸੁਪਨਾ ਪਰ ਪਤਾ ਨਹੀਂ ਉਹਨਾਂ ਦੇ ਸੁਪਨੇ ਦੀ ਕਿਉਂਕਿ ਸੁਪਨੇ ਹਮੇਸ਼ਾ ਕਦੇ ਵੀ ਸੱਚ ਨਹੀਂ ਹੁੰਦੇ ਆ ਸੁਪਨੇ ਜੇਕਰ ਸੱਚ ਹੋਣ ਲੱਗਣ ਤਾਂ ਫਿਰ ਸੁਪਨੇ ਚਲੋ ਸੁਪਨੇ ਜਿਹੜੇ ਆ ਆਪਾਂ ਤਾਂ ਇਹੀ ਗੱਲ ਕਹਿੰਦੇ ਕਿ ਸੁਪਨੇ ਸੁਪਨੇ ਲੈਣ ਦਾ ਹੱਕ ਜਿਹੜਾ ਉਹ ਸਾਰਿਆਂ ਨੂੰ ਆ ਪਰਮਾਤਮਾ ਸਾਰਿਆਂ ਦੇ ਸੁਪਨੇ ਜਿਹੜੇ ਉਹ ਸਵੀਕਾਰ ਕਰੇ ਬਾਜਵਾ ਸਾਹਿਬ ਦੇ ਵੀ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਪਰ ਗੱਲ ਇਹ ਹੈ ਕਿ ਇੱਥੇ ਇਤਰਾਜ਼ ਹੋਇਆ ਕਿਉਂ ਬਾਜਵਾ ਸਾਹਿਬ ਨੂੰ ਇਸ ਰੈਲੀ ਤੋਂ ਇੱਕ ਤਾਂ ਤੁਸੀਂ ਕਲੀਅਰ ਕਰਤਾ ਦੂਜਾ ਜਿਹੜਾ ਇਹ ਗੱਲ ਚੱਲ ਰਹੀ ਆ ਪਹਿਲਾਂ ਦੇਖੋ ਸੁਖਪਾਲ ਸਿੰਘ ਖਹਿਰਾ ਹੋਈ ਬਾਹਰ ਸੀਗੇ ਸੁਖਪਾਲ ਨਵਜੋਤ ਸਿੰਘ ਸਿੱਧੂ ਜੇਲ੍ਹ ਦੇ ਵਿੱਚ ਸੀ ਸੁਖਪਾਲ ਸਿੰਘ ਖਹਿਰਾ ਹੋਰੀ ਜਿਹੜੇ ਆ ਉਹ ਇਕੱਲੇ ਬੋਲਦੇ ਰਹੇ ਆ ਉਹਨਾਂ ਨੇ ਪੂਰਾ ਠੋਕ ਕੇ ਪੂਰਾ ਸਪੇਸ ਮੱਲ ਕੇ ਰੱਖਿਆ ਕਿ ਭਾਈ ਸਰਕਾਰ ਨੂੰ ਘੇਰ ਰਹੇ ਆ ਆਪਣੇ ਤਰੀਕੇ ਦੇ ਨਾਲ ਤੇ ਉਦੋਂ ਵੀ ਜਿਹੜੀ ਆ ਕੋਈ ਵੀ ਕਾਂਗਰਸ ਦਾ ਲੀਡਰ ਜਿਹੜਾ ਉਹ ਜਿਹੜਾ ਸੁਖਪਾਲ ਸਿੰਘ ਖਹਿਰਾ ਦੇ ਬਰਾਬਰ ਕੋਈ ਨਜ਼ਰ ਹੀ ਨਹੀਂ ਸੀ ਆਉਂਦਾ ਹੁਣ ਨਵਜੋਤ ਸਿੰਘ ਸਿੱਧੂ ਜੇਲ੍ਹ ਤੋਂ ਬਾਹਰ ਆ ਗਏ ਸੁਖਪਾਲ ਸਿੰਘ ਖਹਿਰਾ ਜ਼ਿਲ੍ਹੇ ਚਲੇ ਗਏ ਆ ਹੁਣ ਨਵਜੋਤ ਸਿੰਘ ਸਿੱਧੂ ਨੂੰ ਇਹ ਸੱਦ ਨਹੀਂ ਰਹੇ ਕਿਤੇ ਜੇ ਕਿਤੇ ਉਹ ਪ੍ਰੈਸ ਕਾਨਫਰੰਸ ਕਰ ਲੈਂਦਾ ਤਾਂ 2-4 ਦਿਨ ਖਬਰਾਂ ਵਧੀਆ ਚੱਲ ਜਾਂਦੀਆਂ ਔਰ ਇਹਨਾਂ ਦੀਆਂ ਖਬਰਾਂ ਕਿਤੇ ਉਦੋਂ ਬਾਅਦ ਜੀਦੀਆਂ ਨਹੀਂ ਹੁਣ ਇਹੀ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਅੰਦਰ ਬੈਠਾ ਰਹੇ ਔਰ ਇਹਨਾਂ ਦਾ ਸਿਸਟਮ ਜੋ ਹੈ ਇਹਨਾਂ ਦੀ ਧਾਰਨਾ ਜਿਹੜੀ ਬਣ ਗਈ ਲੋਕਾਂ ਦੇ ਵਿੱਚ ਕਿ ਕਾਂਗਰਸ ਤਾਂ ਬੋਲ ਹੀ ਨਹੀਂ ਰਹੀ ਕਿਤੇ ਅੰਦਰ ਖਾਤੇ ਡਰਦੇ ਆ ਅੰਦਰ ਖਾਤੇ ਸੈਟਿੰਗਾਂ ਹੋਈਆਂ ਨੇ ਤੇ 80-20 ਦੀ ਜਿਹੜੀ ਗੱਲ ਨਵਜੋਤ ਸਿੰਘ ਸਿੱਧੂ ਨੇ ਕੀਤੀ ਕਿਤੇ ਇਤਰਾਜ਼ ਕਿਤੇ ਤਕਲੀਫ਼ ਉਹਦੇ ਤੋਂ ਤਾਂ ਨਹੀਂ ਹੋ ਗਿਆ ਕਿਉਂਕਿ ਇਹੋ ਜਿਹੀ ਤਕਲੀਫ਼ ਤੁਹਾਨੂੰ ਚੇਤਾ ਹੋਣਾ 19 ਦੇ ਇਲੈਕਸ਼ਨਾਂ 'ਚ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਨੇ 75-25 ਦੀ ਕੀਤੀ ਤਾਂ ਕੈਪਟਨ ਘੇਰੇ ਦੇ ਅਰਧ ਗਿਰਧ ਲੀਡਰਾਂ ਨੂੰ ਬੜੀ ਤਕਲੀਫ਼ ਹੋਈ ਬਿਲਕੁਲ ਬਿਲਕੁਲ ਸੁਖਵਿੰਦਰ ਜੀ ਹੁਣ 75-20 ਦੀ ਗੱਲ ਨਹੀਂ ਹੁਣ 80-20 ਦੀ ਗੱਲ ਉਹਨਾਂ ਨੇ ਜਿਹੜੀ ਕੀਤੀ ਹੈ ਤੇ ਇਹ ਰਿਐਲਿਟੀ ਹੈ ਸੁਖਵਿੰਦਰ ਜੀ ਲੋਕ ਪੰਜਾਬ ਦੇ ਇਹ ਜਾਣਦੇ ਨੇ ਕਿਉਂਕਿ ਪੰਜਾਬ ਦੇ ਕਈ ਅਜਿਹੇ ਮੁੱਦੇ ਨੇ
ਪੰਜਾਬ 'ਚ ਕਈ ਅਜਿਹੇ ਮੁੱਦੇ ਨੇ, ਬਹੁਤ ਮੁੱਦੇ ਨੇ ਜਿੱਥੇ ਪੰਜਾਬ ਕਾਂਗਰਸ ਦੀ ਇਸ ਵਿਰੋਧੀ ਧਿਰ ਨੂੰ ਬੋਲਣਾ ਚਾਹੀਦਾ। ਤੁਸੀਂ ਮੈਨੂੰ ਦੱਸ ਦਿਓ ਕਿ ਇਹ ਜਿਹੜੇ 17-18 ਬੰਦੇ ਨੇ, ਇਹਨਾਂ ਨੇ ਅੱਜ ਤੱਕ ਮੁੱਦਿਆਂ ਦੇ ਆਧਾਰ 'ਤੇ ਕਦੇ ਸਰਕਾਰ ਨੂੰ ਘੇਰਿਆ ਹੋਵੇ ਤਾਂ ਉਹ ਸਾਫ਼ ਗੱਲ ਜਿਹੜੀ ਜ਼ਾਹਰ ਹੋ ਜਾਂਦੀ ਹੈ। ਦੂਜੇ ਪਾਸੇ ਮਨਪ੍ਰੀਤ ਬਾਦਲ ਦੀ ਜਿਹੜੀ ਸਟੇਟਮੈਂਟ ਖਾਸ ਤੌਰ 'ਤੇ ਰਾਜਾ ਵੜੇਕੇ ਦੇ ਸੰਦਰਭ 'ਚ ਆਈ, ਕਾਂਗਰਸ ਦੀ ਉਸ ਸਥਿਤੀ ਨੂੰ ਵੀ ਉਸਨੇ ਪੂਰਨ ਤੌਰ 'ਤੇ ਨੰਗਿਆ ਕਰ ਦਿੱਤਾ ਸੀ ਕਿ ਕਿਸ ਤਰੀਕੇ ਨਾਲ ਸਰਕਾਰ ਨਾਲ ਅੰਦਰ ਖਾਤੇ ਇਹਨਾਂ ਦਾ ਸਮਝੌਤਾ ਜਿਹੜਾ ਹੋਇਆ। ਦੂਸਰੇ ਬੰਨੇ ਸੁਖਵਿੰਦਰ ਜੀ ਇਹ ਵੀ ਗੱਲ ਕਰਦੇ ਕਿ ਪ੍ਰਤਾਪ ਸਿੰਘ ਬਾਜਵੇ ਹੁਣੀ ਅੱਜ ਤੱਕ, ਤੁਸੀਂ ਇਹ ਦੱਸੋ ਕਿ ਜੇਕਰ ਉਹਨਾਂ ਦੇ ਆਪਣੇ ਹੀ ਕਾਂਗਰਸ ਵਿਧਾਇਕਾਂ ਤੇ ਕਦੇ ਭੀੜ ਬਣੀ ਆ, ਖਾਸ ਤੌਰ ਤੇ ਸੁਖਪਾਲ ਸਿੰਘ ਖਹਿਰੇ ਦੇ ਮੁੱਦੇ ਦੀ ਗੱਲ ਕਰ ਲਓ, ਤਾਂ ਤੁਸੀਂ ਦੱਸੋ ਕਿ ਪੰਜਾਬ ਕਾਂਗਰਸ ਦੇ ਵਿੱਚ ਕਿਹੜੀ ਭੂਮਿਕਾ ਜਿਹੜੀ ਆ ਉਹਨਾਂ ਦਾ ਪਾਈ ਹੈ, ਜਾਂ ਉਹਦੇ ਨਾਲ ਕਿਤੇ ਖਲੋਤੇ ਡਟ ਕੇ ਖਲੋਤੇ ਕਿਤੇ ਨਜ਼ਰ ਆਏ ਹੋਣ, ਨਾ ਪ੍ਰਤਾਪ ਸਿੰਘ ਬਾਜਵਾ ਨਾ ਰਾਜਾ ਵੜਿੰਗ, ਕੋਈ ਵੀ ਬੰਦਾ ਉਹਦੇ ਲਾਗੇ ਖਲੋਤਾ ਉਹ ਨਜ਼ਰ ਨਹੀਂ ਆਇਆ। ਫਾਰਮੈਲਿਟੀ ਕੀਤੀ ਗਈ ਹੈ, ਹਾਂ ਫਾਰਮੈਲਿਟੀ ਜ਼ਰੂਰ ਕੀਤੀ ਗਈ ਹੈ। ਉਹਦੀ ਦੇਖ ਲਓ ਪ੍ਰਤਾਪ ਸਿੰਘ ਬਾਜਵਾ ਨੂੰ ਉੱਥੇ ਵਰਕਰਾਂ ਨੇ ਘੇਰਿਆ, ਮੇਰੇ ਸਾਹਮਣੇ ਘੇਰਿਆ, ਆਪਣੇ ਕੋਲੇ ਵੀਡੀਓ ਵੀ ਉਸ ਚੀਜ਼ ਦੀ। ਉਹਨਾਂ ਨੇ ਪੁੱਛਿਆ ਕਿ ਭਾਈ ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਮਗਰ ਕੋਈ ਵੱਡੀ ਕੌਲ ਕਿਉਂ ਨਹੀਂ ਦਿੰਦੇ? ਜਿੱਦਣ ਸੁਖਪਾਲ ਸਿੰਘ ਖਹਿਰਾ ਦੀ ਉੱਥੇ ਪੇਸ਼ੀ ਸੀ, ਜਦੋਂ ਫੜਿਆ ਗਿਆ ਉੱਥੇ, ਇਹ ਸਿਰਫ ਮਿਲ ਕੇ ਉਹਨਾਂ ਨੂੰ ਆ ਗਏ, ਤਾਂ ਵਰਕਰ ਇਹਨਾਂ ਨੂੰ ਇਹ ਕਹਿੰਦੇ ਦੇਗੇ ਕਿ ਜਿਹੜਾ ਧਰਨਾ ਤੁਸੀਂ ਬਠਿੰਡੇ ਦੇ ਵਿੱਚ ਲਾਉਣ ਲੱਗੇ ਹੋ, ਉਹ ਧਰਨਾ ਤੁਸੀਂ ਇੱਥੇ ਲਾਓ। ਧਰਨਾ ਤਾਂ ਧਰਨਾ ਹੀ ਆ ਨਾ, ਤਾਂ ਸੁਖਪਾਲ ਸਿੰਘ ਖਹਿਰਾ ਦੇ ਮਗਰ ਇੱਕ ਟੋਕ ਕੇ ਖੜੀਏ, ਪਰ ਨਹੀਂ ਨਹੀਂ ਖੜੇ, ਉੱਥੇ ਵੀ ਨਵਜੋਤ ਸਿੰਘ ਸਿੱਧੂ ਹੋਰੀ ਖੜੇ, ਉੱਥੇ ਵੀ ਨਵਜੋਤ ਸਿੰਘ ਸਿੱਧੂ ਨੇ ਇੱਕ, ਮੈਨੂੰ ਚੇਤਾ ਕਿ 14 ਮਿੰਟ ਦੀ ਮੇਰੇ ਖਿਆਲ ਚ ਜਿਹੜੀ ਵੀਡੀਓ ਹੈ ਉਹ ਬਣਾ ਕੇ ਪਾਈ। ਔਰ ਜਿਹੜੇ ਕਾਂਗਰਸੀ ਅੱਜ ਕਹਿੰਦੇ ਜਿਹੜੇ ਰੋਂਦੇ ਫਿਰਦੇ ਸੀ ਕਿ ਜਾਣ ਬੁੱਝ ਕੇ ਜੀ ਖਹਿਰੇ ਨੂੰ ਫਸਾਇਆ ਜਾ ਰਿਹਾ, ਉਹੀ ਕਾਂਗਰਸੀਆਂ ਨੇ ਕਹਿੰਦੇ ਜ਼ੋਰ ਲਾ ਕੇ ਖਹਿਰੇ ਤੇ ਪਰਚਾ ਦਰਜ ਕਰਾਇਆ ਸੀ ਆਪਣੀ ਸਰਕਾਰ ਤੇ। ਨਵਜੋਤ ਸਿੰਘ ਸਿੱਧੂ ਨੇ ਉਦੋਂ ਵੀ ਇਹ ਗੱਲਾਂ ਠੋਕ ਕੇ ਗਈਆਂ। ਮੈਂ ਸੁਖਵਿੰਦਰ ਜੀ ਇਹੋ ਹੀ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਦੇਖ ਲਓ ਕਿ ਇਹ ਵਿਧਾਨ ਸਭਾ ਦਾ ਅਜਲਾਸ ਹੋਇਆ, ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਇਸ ਮੁੱਦੇ ਨੂੰ ਉਠਾਇਆ। ਆਖਰ ਕਾਂਗਰਸ ਵਿਧਾਇਕ ਦੀ ਇੱਕ ਭੂਮਿਕਾ ਦੀ ਗੱਲ ਆ, ਵਿਧਾਇਕ ਉਹ ਤੇ ਦੋਸ਼ ਸਾਬਤ ਹੋਏ ਜਾਂ ਨਹੀਂ ਹੋਏ, ਘੱਟੋ ਘੱਟ ਤੁਸੀਂ ਉਸ ਮੁੱਦੇ ਨੂੰ ਉਸ ਆਵਾਜ਼ ਨੂੰ ਵਿਧਾਨ ਸਭਾ ਦੇ ਵਿੱਚ ਹੀ ਉਠਾ ਕੇ ਗੱਲ ਕਰ ਲਓ ਕਿ ਸਰਕਾਰ ਬਦਲ ਲਓ, ਕਾਰਵਾਈ ਕਰ ਰਹੀ ਹੈ, ਰਾਜਨੀਤੀ ਕਰ ਰਹੀ ਆ। ਮੈਂ ਸਿਰਫ ਇਹ ਤਾਂ ਦੱਸ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਬੀਤੇ ਸਮੇਂ ਦੇ ਵਿੱਚ ਕਿਹੋ ਜਿਹੀ ਭੂਮਿਕਾ ਰਹੀ ਆ, ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਤਾਂ ਛੱਡੋ, ਉਹਨਾਂ ਦੇ ਆਪਣੇ ਹੀ ਸਾਥੀਆਂ ਦੇ ਪ੍ਰਤੀ ਉਹਨਾਂ ਦਾ ਕਿਹੋ ਜਿਹਾ ਵਤੀਰਾ, ਇਹ ਗੱਲਾਂ ਸਾਰੀਆਂ ਸਪਸ਼ਟ ਕਰ ਦਿੰਦਾ ਤਾਂ ਉਹ ਸਭ ਕਾਸੇ ਦੇ ਵਿੱਚ ਫਿਰ ਨਵਜੋਤ ਸਿੰਘ ਸਿੱਧੂ ਜੇ ਰੈਲੀ ਕਰਦੇ ਆ ਤੇ ਉਹਨਾਂ ਦੀ ਪਾਪੂਲੈਰਿਟੀ 'ਚ ਵਾਧਾ ਹੁੰਦਾ, ਸੁਖਵਿੰਦਰ ਜੀ ਲੋਕ ਸੁਣਦੇ ਆ, ਤਾਂ ਫਿਰ ਸੁਖਵਿੰਦਰ ਜੀ ਇਤਰਾਜ਼ ਤਾਂ ਪ੍ਰਤਾਪ ਸਿੰਘ ਬਾਜਵੇ ਨੂੰ ਹੋਣਾ ਹੀ ਹੈ ਕਿ ਹਾਂ ਭਾਈ ਏਦਾਂ ਨਾ ਹੋਵੇ ਕੱਲ ਨੂੰ ਜਿਸ ਤਰੀਕੇ ਨਾਲ ਮੈਂ ਮੁੱਖ ਮੰਤਰੀ ਦੇ ਸੁਪਨੇ ਦੇ ਰੂਪ ਦੇ ਵਿੱਚ ਸੁਪਨੇ ਸੰਜੋ ਰਿਹਾ, ਪਰਮਾਤਮਾ ਪਤਾ ਨਹੀਂ ਪੂਰੇ ਕਰਦਾ ਕਿ ਨਹੀਂ ਕਰਦਾ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਨਵਜੋਤ ਸਿੰਘ ਸਿੱਧੂ ਫਿਰ ਠਿੱਬੀ ਲਾ ਕੇ ਉਸੇ ਮੁਕਾਮ ਤੇ ਪਹੁੰਚ ਜਾਣ ਕਿ ਪੰਜਾਬ ਕਾਂਗਰਸ ਦੀ ਸਮੁੱਚੀ ਵਾਰਡੋਰ ਕਾਂਗਰਸ ਹਾਈਕਮਾਨ ਉਹਨਾਂ ਨੂੰ ਸੌਂਪ ਦੇ। ਸੋ ਬੜੀਆਂ ਕੁਝ ਅਜਿਹੀਆਂ ਗੱਲਾਂ ਨੇ। ਖੈਰ ਜਿਹੜਾ ਵਿਸ਼ਾ ਸੁਖਵਿੰਦਰ ਜੀ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ, ਗੱਲ ਇਹ ਕੀਤੀ ਕਿ ਇਤਰਾਜ਼ ਦੀ, ਸੁਖਵਿੰਦਰ ਜੀ ਜਿਸ ਬੰਦੇ ਨੂੰ ਤੁਸੀਂ ਇੱਕ ਦੂਰੀ ਬਣਾ ਕੇ ਚੱਲ ਰਹੇ ਜੀ, ਤੇ ਉਹ ਬੰਦਾ ਘਰ ਬੈਠ ਕੇ ਵੀ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰਕੇ ਸਰਕਾਰ ਨੂੰ ਘੇਰਦਾ, ਤਾਂ ਫਿਰ ਤੁਹਾਡੀ ਜਿਹੜੀ ਫੱਟੀ ਤਾਂ ਆਪਣੇ ਆਪ ਹੀ ਪੁੱਛੀ ਜਾਣੀ ਹੈ। ਲੋਕ ਸੁਖਵਿੰਦਰ ਜੀ ਗੱਲਾਂ ਦਾ ਕੜਾਹ ਨਹੀਂ ਪਸੰਦ ਕਰਦੇ, ਲੋਕ ਇਹ ਵੇਖਦੇ ਕਿ ਹਾਂ ਭਾਈ ਤੁਸੀਂ ਅੱਗੇ ਆ ਕੇ ਕਰਦੇ ਕੀ। ਸੋ ਹੁਣ ਸਮਾਂ ਦੱਸੇਗਾ, ਉਹਨਾਂ ਨਵਜੋਤ ਸਿੱਧੂ ਨੇ ਤਾਂ ਇਹ ਗੱਲ ਦੱਸ ਦਿੱਤੀ ਹੈ, ਹੁਣ ਤੁਸੀਂ ਜੇਕਰ ਆਪਣਾ ਕੱਦ ਉੱਚਾ ਕਰਨਾ ਚਾਹੁੰਦੇ ਜੀ ਤਾਂ ਤੁਸੀਂ ਉਸ ਰੈਲੀ ਨੂੰ ਇਹ ਨਾ ਕਹੋ ਕਿ ਉਸਦਾ ਵੱਖਰਾ ਅਖਾੜਾ ਜਾਂ ਵੱਖਰੇ ਰੈਲੀ ਹੈ, ਤੁਸੀਂ ਉਹਦੇ ਮੁਕਾਬਲੇ ਫਿਰ ਇੱਕ ਵੱਡੀ ਲੀਕ ਖਿੱਚ ਕੇ ਦੱਸੋ, ਲੋਕ ਤੁਹਾਨੂੰ ਸਵੀਕਾਰ ਕਰ ਲੈਣਗੇ ਜੇ ਤੁਸੀਂ ਕੁਝ ਨਹੀਂ ਕਰਦਾ। ਜਦ ਇਹ ਵੀ ਆ ਗੱਲ ਕਿ ਜਦੋਂ ਨਵਜੋਤ ਸਿੰਘ ਸਿੱਧੂ ਗਠਜੋੜ ਦੇ ਮੁੱਦੇ ਤੇ ਕਹਿੰਦਾ ਕਿ ਭਾਈ ਮੈਂ ਹਾਈਕਮਾਨ ਦੇ ਨਾਲ ਖੜਾ, ਜੇ ਹਾਈਕਮਾਨ ਕਹੂ ਗਠਜੋੜ ਹੋ ਗਿਆ ਤਾਂ ਠੀਕ ਆ, ਅਸੀਂ ਤਾਂ ਵੀ ਹਾਈਕਮਾਨ ਦੇ ਨਾਲ, ਤੇ ਜੇ ਹਾਈਕਮਾਨ ਕਹੂ ਕਿ ਗਠਜੋੜ ਨਹੀਂ ਕਰਨਾ ਅਸੀਂ ਤਾਂ ਵੀ ਉਹਨਾਂ ਦੇ ਨਾਲ, ਤਾਂ ਫਿਰ ਜਦੋਂ ਤੁਸੀਂ ਕਹਿੰਦੇ ਹੋ ਕਿ ਨਹੀਂ ਸਾਨੂੰ ਤਾਂ ਇਹ ਮਨਜ਼ੂਰ ਹੀ ਨਹੀਂ ਕਿ ਉਹ ਵੱਖਰਾ ਅਖਾੜਾ ਨਹੀਂ ਹੈ ਹਾਈਕਮਾਨ ਤੋਂ ਬਾਹਰ, ਜੇ ਨਵਜੋਤ ਸਿੰਘ ਸਿੱਧੂ ਹਾਈਕਮਾਨ ਦੇ ਨਾਲ ਖੜ ਜੇ ਤਾਂ ਵੱਖਰਾ ਅਖਾੜਾ ਹੋ ਜਾਂਦਾ, ਜੇ ਤੁਸੀਂ ਖੜ ਜਾਓ ਤਾਂ ਤੁਸੀਂ ਵਫ਼ਾਦਾਰ ਹੋ ਗਏ, ਤੇ ਜੇ ਤੁਸੀਂ ਕਹਿ ਦਵੋ ਕਿ ਨਹੀਂ ਕਰਨਾ ਚਾਹੀਦਾ ਤਾਂ ਉਹਦੇ ਵਿੱਚ ਤੁਸੀਂ ਕਹਿ ਦਵੋ ਕਿ ਲਓ ਜੀ ਅਸੀਂ ਤਾਂ ਬੜੇ ਲੋਕਾਂ ਦੇ ਨਾਲ ਖੜੇ ਹਾਂ, ਲੋਕਾਂ ਦੀਆਂ ਗੱਲਾਂ ਦੱਸ ਰਹੇ ਹਾਂ, ਤੇ ਜੇ ਸਿੱਧੂ ਹਾਈਕਮਾਨ ਨਾਲ ਖੜ ਜੇ ਵੱਖਰਾ ਖੜਾ ਹੋ ਜਾਂਦਾ। ਦੂਜੇ ਪਾਸੇ ਇਹ ਵੀ ਗੱਲ ਹੈ, ਕਹਿੰਦੇ ਕਿ ਇੱਥੇ ਜਿਹੜੇ ਬੇਵਕੂਫ ਬਣਾ ਰਹੇ ਹਨ ਲੀਡਰ ਆਪਣੇ ਵਰਕਰਾਂ ਨੂੰ ਕਿ ਭਾਈ ਨਹੀਂ ਅਸੀਂ ਜਿਹੜਾ ਉਹ ਕਰਨਾ ਨੀ ਗਠਜੋੜ, ਤੇ ਉੱਤੇ ਜਾ ਕੇ ਕਹਿੰਦੇ ਮੀਟਿੰਗਾਂ 'ਚ ਸਹਿਮਤੀਆਂ ਦੇ ਆਏ ਆ ਕਿ ਠੀਕ ਆ ਜੇ ਤੁਸੀਂ ਕਰਨਾ ਤਾਂ ਅਸੀਂ ਕਰ ਲਓ ਅਸੀਂ ਤੁਹਾਡੇ ਨਾਲ, ਪਰ ਨਵਜੋਤ ਸਿੰਘ ਸਿੱਧੂ ਦੇ ਜੋ ਦਿਲ 'ਚ ਉਹੀ ਜ਼ਬਾਨ ਤੇ ਹੈ, ਉਹ ਜਿੱਥੇ ਖੜਾ ਉੱਥੇ ਹੀ ਖੜਾ, ਉਹ ਕਹਿ ਰਿਹਾ ਕਿ ਠੀਕ ਆ ਮੈਂ ਹਾਈਕਮਾਨ ਦੇ ਨਾਲ ਖੜਾ, ਵੀ ਜੇ ਕਰ ਲਿਆ ਉਹਨਾਂ ਨੇ ਗਠਜੋੜ ਤਾਂ ਵੀ ਠੀਕ ਆ, ਜੇ ਨਾ ਕਰ ਲਿਆ ਤਾਂ ਵੀ ਠੀਕ ਆ, ਇਹ ਨਹੀਂ ਹੈ ਕਿ ਅੰਦਰ ਖਾਤੇ ਕੁਝ ਹੋਰ ਕਹੀ ਜਾਂਦਾ ਬਾਹਰ ਕੁਝ ਹੋਰ ਕਹੀ ਜਾਂਦਾ, ਸਿੱਧੂ ਉੱਥੇ ਦੇ ਉੱਥੇ ਖੜਾ। ਪਰ ਬਹੁਤੇ ਵੱਡੇ ਲੀਡਰ ਜਿਹੜੇ ਇੱਥੇ ਵਰਕਰਾਂ ਨੂੰ ਬੇਵਕੂਫ ਬਣਾ ਰਹੇ ਆ, ਰਾਤ ਤੱਕ ਵੀ ਆਪਾਂ ਗੱਲ ਕੀਤੀ ਹੈ, ਉਹ ਇੱਥੇ ਕਹੀ ਜਾਂਦੇ ਆ ਕਿ ਨਹੀਂ ਕੋਈ ਗੱਲ ਨਹੀਂ ਅਸੀਂ ਗਠਜੋੜ ਨਹੀਂ ਕਰਨਾ ਅਸੀਂ ਵਰਕਰਾਂ ਦੇ ਨਾਲ ਖੜੇ ਹਾਂ, ਤੇ ਉੱਤੇ ਜਾ ਕੇ ਕਹੀ ਜਾਂਦੇ ਆ ਕਿ ਠੀਕ ਆ ਕਰ ਲਓ ਅਸੀਂ ਤੁਹਾਡੇ ਨਾਲ ਖੜੇ ਹਾਂ। ਇਹ ਵੀ ਸਥਿਤੀਆਂ ਬਣ
ਪ੍ਰਤਾਪ ਸਿੰਘ ਬਾਜਵਾ ਹੁਣ ਇਹ ਗੱਲ ਕਹਿੰਦੇ ਹੁੰਦੇ ਜਾਂ ਪੰਜਾਬ ਦੀ ਵਿਰੋਧੀ ਧਿਰ ਕਈ ਵਾਰੀ ਲੋਕਾਂ ਨੂੰ ਇਹ ਕਹਿ ਦਿੰਦੇ ਕਿ ਠੀਕ ਆ ਜੇਕਰ ਉੱਥੇ ਗੱਠਜੋੜ ਹੋ ਗਿਆ ਤਾਂ ਅਸੀਂ ਘਰ ਬੈਠ ਜਾਵਾਂਗੇ। ਇਹ ਗੱਲ ਰਿਕਾਰਡਡ ਬਿਆਨ ਵੀ ਹਨ ਪ੍ਰਤਾਪ ਸਿੰਘ ਬਾਜਵਾ ਜਾਂ ਹੋਰ ਨੇਤਾਵਾਂ ਦੇ, ਤਾਂ ਵੇਖ ਲੈਂਦੇ ਕਿ ਉੱਪਰ ਜੇਕਰ ਗੱਠਜੋੜ ਹੁੰਦਾ ਤਾਂ ਫਿਰ ਇਹਨਾਂ 'ਚ ਕਿਹੜੇ ਨੇਤਾ ਘਰ ਬੈਠਦੇ ਆ ਅਤੇ ਕਿਹੜੇ ਨੇਤਾ ਜਾ ਕੇ ਕਹਿੰਦੇ ਕਿ ਹਾਂਜੀ ਅਸੀਂ ਕਾਂਗਰਸ ਹਾਈਕਮਾਨ ਦੇ ਹੁਕਮਾਂ ਦੇ ਅੱਗੇ ਸਿਰ ਝੁਕਾਉਂਦੇ ਹਾਂ ਕਿਉਂਕਿ ਵੱਡੇ ਆਸ਼ਾ ਕਰਕੇ ਨਿੱਕੇ ਹਿੱਤਾਂ ਦੀ ਕੁਰਬਾਨੀ ਦੇਣੀ ਪੈਂਦੀ। ਤੁਸੀਂ ਦੇਖਿਓ ਕਿ ਪੋਲੀਟੀਸ਼ੀਅਨ ਬੰਦਿਆਂ ਦਾ ਕੋਈ ਸਟੈਂਡ ਤਾਂ ਹੁੰਦਾ ਨਹੀਂ, ਇਹੋ ਬਿੰਦਾ ਵੀ ਹੁਣ ਕਹਿਣੀ ਤਾਂ ਕੱਤੀ ਦਾ ਅੰਤਰ ਦਾ ਸੁਖਦਰ ਜੀ ਫਿਰ ਆਪਣੇ ਆਪ ਹੀ ਇੱਕ ਥੋੜ੍ਹਾ ਜਿਹਾ ਘੱਟ ਸ਼ਬਦਾਂ ਦੇ ਵਿੱਚ ਮੈਂ ਤੁਹਾਡੇ ਤੋਂ ਆਂਸਰ ਚਾਹੂੰਗਾ ਆਣਕੀ ਸਾਹਿਬ, ਜਿਹੜਾ 78 ਤੋਂ 18 ਦੀ ਗੱਲ ਕੀਤੀ ਹੈ। ਭਾਰਤ ਜੋੜੋ ਯਾਤਰਾ ਦੇ ਦਰਮਿਆਨ ਇੱਥੇ ਰਾਹੁਲ ਗਾਂਧੀ ਆਉਂਦੇ ਆ ਔਰ ਪੱਤਰਕਾਰ ਸਵਾਲ ਪੁੱਛਦੇ ਆ, ਪੱਤਰਕਾਰ ਨੇ ਸਵਾਲ ਪੁੱਛਿਆ ਕਿ ਭਾਈ ਦੱਸਿਓ ਜਰਾ ਰਾਹੁਲ ਗਾਂਧੀ ਜੀ ਕਿ ਪੰਜਾਬ ਦੇ ਵਿੱਚ ਹਾਰ ਦਾ ਕਾਰਨ ਕੀ ਹੈ, ਕਿ ਨਵਜੋਤ ਸਿੰਘ ਸਿੱਧੂ ਦੀ ਬਿਆਨਬਾਜ਼ੀ ਜਾਂ ਐਂਟੀ ਇਨਕਮ। ਸੀ ਰਾਹੁਲ ਗਾਂਧੀ ਕਹਿੰਦੇ ਬਿਲਕੁਲ ਨਹੀਂ, ਸਾਡੀ ਪਾਰਟੀ ਦੇ ਵਿੱਚ ਬੋਲਣ ਦੀ ਆਗਿਆ ਔਰ ਮੁੱਦਿਆਂ ਤੇ ਬੋਲਣ ਦੀ ਆਗਿਆ ਹੈਗੀ ਹੈ, ਪਰ ਸਾਡੀ ਸਰਕਾਰ ਐਂਟੀ ਇਨਕਮੈਸੀ ਕਰਕੇ ਹਾਰੀ ਹੈ। ਕਿਵੇਂ ਦੇਖਦੇ ਹੋ ਕਿ ਇਹ ਜਾਣ ਬੁੱਝ ਕੇ ਨਵਜੋਤ ਸਿੰਘ ਸਿੱਧੂ ਨੂੰ ਬਣਾਇਆ ਜਾ ਰਿਹਾ? ਨਵਜੋਤ ਸਿੰਘ ਸਿੱਧੂ ਜਿਹੜੇ ਹੈ ਉਹ ਉਸ ਟਾਈਮ ਗੱਲ ਕਰਦੇ ਰਹੇ, ਜੇ ਚੰਨੀ ਨੇ ਕੋਈ ਗੱਲ ਕੀਤੀ, ਜੇ ਨਹੀਂ ਹੋ ਰਹੀ ਉਹਨੇ ਕਿਹਾ ਕਿ ਚੰਨੀ ਸਾਹਿਬ ਇੱਥੇ ਗੱਲ ਨਹੀਂ ਹੋ ਰਹੀ, ਇੱਥੇ ਤੁਸੀਂ ਗਲਤ ਕਹਿ ਰਹੇ ਹੋ। ਕੈਪਟਨ ਅਮਰਿੰਦਰ ਸਿੰਘ ਦੇ ਮੌਕੇ ਉਹ ਇਕੱਲੇ ਇੱਕ ਲੀਡਰ ਸੀਗੇ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਘੇਰਦੇ ਰਹੇ, ਅਸਤੀਫਿਆਂ ਤੱਕ ਦਿੰਦੇ ਰਹੇ। ਪ੍ਰਧਾਨ ਬਣਨ ਤੋਂ ਬਾਅਦ ਵੀ ਜੇ ਚੰਨੀ ਨੇ ਗਲਤ DGP ਔਰ AG ਲਾ ਤੇ ਜਿਹੜੇ ਬੇਅਦਬੀ ਅਤੇ ਗੋਲੀਕਾਂਡ ਦੇ ਮਸਲਿਆਂ ਦੇ ਵਿੱਚ ਵਕੀਲ ਰਹੇ ਆ ਔਰ ਜਾਂ ਫਿਰ ਉਦੋਂ DGPਾਂ ਨੇ ਗਲਤੀ ਕੀਤੀ ਉਹ ਜੇ ਲਾ ਤੇ, ਉਦੋਂ ਵੀ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਅਸਤੀਫਾ ਜਿਹੜਾ ਉਹ ਦਿੱਤਾ ਸੀਗਾ। ਤਾਂ ਇਹ ਸਾਰਾ ਕੁਝ ਜੋ ਚੱਲ ਰਿਹਾ ਨਵਜੋਤ ਸਿੰਘ ਸਿੱਧੂ ਨੂੰ ਜਾਣ ਬੁੱਝ ਕੇ ਇਹ ਟਾਰਗੇਟ ਕੀਤਾ ਜਾ ਰਿਹਾ ਕਿ ਇਹਨਾਂ ਕਰਕੇ ਹਾਰਿਆ, ਜਾਂ ਫਿਰ ਜ਼ਿੰਮੇਵਾਰੀ ਤਾਂ ਸਾਰੀ ਚੰਨੀ ਦੀ ਸੀ? ਚੰਨੀ ਨੇ 6 ਮਹੀਨੇ ਦੇ ਲਾਸਟ ਕਾਰਜਕਾਲ ਦੇ ਦੌਰਾਨ ਕੀ ਕੁਝ ਕੀਤਾ, ਕਿਵੇਂ ਉਹਦੇ ਘਰੋਂ ਉਹਦੇ ਭਾਣਜੇ ਦੇ ਘਰੋਂ ਕਰੋੜਾਂ ਰੁਪਈਆ ਦੀ ਗੱਲ ਜਿਹੜੀ ਮਿਲੀ ਐਨ ਮੌਕੇ ਦੇ ਉੱਪਰ ਹੀ ਜਾ ਕੇ ਵੋਟਾਂ ਤੋਂ ਐਨ ਕੁਝ ਦਿਨ ਪਹਿਲਾਂ, ਔਰ CM ਦੀ ਕਾਰਗੁਜ਼ਾਰੀ ਲੋਕਾਂ ਨੂੰ ਪਸੰਦ ਨਹੀਂ ਆਈ, CM ਦਾ ਚਿਹਰਾ ਲੋਕਾਂ ਨੂੰ ਪਸੰਦ ਨਹੀਂ ਆਇਆ, ਤਾਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਿੱਥੇ ਹੈ? ਨਵਜੋਤ ਸਿੰਘ ਸਿੱਧੂ ਨੇ ਸਾਫ਼ ਇਹ ਗੱਲ ਕਹੀ ਹੈ ਕਿ ਭਾਈ ਮੈਨੂੰ ਪ੍ਰਧਾਨ ਬਣਾ ਕੇ ਮੇਰੇ ਹੱਥ ਬੰਨਤੇ, ਮੈਨੂੰ ਤਾਂ ਸੈਕਟਰੀ ਤੱਕ ਵੀ ਜਿਹੜੇ ਲਾਉਣ ਨਹੀਂ ਦਿੱਤੇ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਕਹਿੰਦਾ ਸੀਗਾ ਕਿ ਭਾਈ ਜਿਹੜੇ ਦਾਗੀ ਚਿਹਰੇ ਨੇ ਉਹਨਾਂ ਦੀ ਜਿਹੜੀ ਹੈ ਉਹ ਟਿਕਟਾਂ ਕੱਟ ਦਿਓ, ਚੰਗੇ ਬੰਦੇ ਨਵੇਂ ਮੁੰਡੇ ਅੱਗੇ ਲਿਆਓ, ਜਿੱਤ ਜਾਵਾਂਗੇ। ਉਹਦੀ ਮੰਨੀ ਕੋਈ ਨਹੀਂ, ਤੇ ਫਿਰ ਨਵਜੋਤ ਸਿੰਘ ਸਿੱਧੂ ਜ਼ਿੰਮੇਵਾਰ ਕਿਵੇਂ? ਚਰਨਜੀਤ ਸਿੰਘ ਚੰਨੀ ਜ਼ਿੰਮੇਵਾਰ ਕਿਉਂ ਨਹੀਂ ਜਿਹੜਾ CM ਰਿਹਾ ਔਰ CM ਦਾ ਚਿਹਰਾ ਸੀ ਔਰ ਜਿਹੜੀ ਬਦਨਾਮੀ ਡਟ ਕੇ ਹੋਈ ਹੈ? ਸੁਖਵਿੰਦਰ ਜੀ, ਵਿਰੋਧੀਆਂ ਨੇ ਤਾਂ ਨਵਜੋਤ ਸਿੰਘ ਨੂੰ ਟਾਰਗੇਟ ਕਰਦਾ ਹੀ ਕਰਦਾ, ਪਰ ਜੇਕਰ ਤੁਸੀਂ 2017 ਤੋਂ ਲੈ ਕੇ 2022 ਦਾ ਸਮਾਂ ਦੇਖੋ, ਉਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕਾਰਜਸ਼ੈਲੀ ਕਿਹੋ ਜਿਹੀ ਰਹੀ ਪੰਜਾਬ ਦੇ ਪ੍ਰਤੀ, ਉਸ ਤੋਂ ਮਗਰੋਂ ਚਰਨਜੀਤ ਸਿੰਘ ਚੰਨੀ ਦਾ ਰੋਲ ਕੀ ਰਿਹਾ, ਪੰਜਾਬ ਦੇ ਲੋਕ ਸੁਖਵਿੰਦਰ ਜੀ ਸਾਰਾ ਕੁਝ ਜਾਣਦੇ ਆ। ਕੈਪਟਨ ਅਮਰਿੰਦਰ ਸਿੰਘ 4.5 ਸਾਲ ਸਿਸਵਾ ਫਾਰਮ ਤੋਂ ਬਾਹਰ ਨਹੀਂ ਨਿਕਲੇ, ਇਹ ਗੱਲ ਜਗ ਜਾਹਰ, ਇਹ ਗੱਲ ਪਤਾ ਆ ਸਾਰਿਆਂ ਲੋਕਾਂ ਨੂੰ, ਕਦੇ ਕੈਪਟਨ ਅਮਰਿੰਦਰ ਸਿੰਘ ਦਾ ਦੌਰਾ ਨਹੀਂ ਰਿਹਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਜਾਂਦਾ, ਨਵਜੋਤ ਸਿੱਧੂ ਪ੍ਰਧਾਨ ਬਣਦੇ, ਚਰਨਜੀਤ ਸਿੰਘ ਚੰਨੀ ਨੂੰ ਦਲਿਤ ਚਿਹਰਾ ਹੋਣ ਦੇ ਨਾਤੇ ਇਹ ਕਾਰਡ ਖੇਡਦਾ, ਕਾਂਗਰਸ ਹਾਈਕਮਾਨ ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੰਦੀ ਹੈ, ਨਵਜੋਤ ਸਿੱਧੂ ਉਹਦੇ 'ਤੇ ਸਹਿਮਤੀ ਜਤਾਉਂਦੇ ਆ। ਫਿਰ ਉਸ ਤੋਂ ਮਗਰੋਂ ਸਿਲਸਿਲਾ ਸ਼ੁਰੂ ਹੁੰਦਾ, ਜਿਸ ਤਰੀਕੇ ਨਾਲ ਬੰਦੇ ਨਿਯੁਕਤ ਕੀਤੇ ਜਾਂਦੇ ਨਵਜੋਤ ਸਿੱਧੂ, ਉਹਨਾਂ ਦੇ ਇਤਰਾਜ਼ ਪ੍ਰਗਟ ਕਰਦੇ, ਖਾਸ ਤੌਰ 'ਤੇ DGP ਔਰ ਐਡਵੋਕੇਟ ਜਨਰਲ ਦੇ ਸੰਬੰਧ ਵਿੱਚ ਗੱਲਾਂ ਚੱਲੀਆਂ, ਤਾਂ ਉਸ ਵਕਤ ਨਵਜੋਤ ਸਿੱਧੂ ਨੂੰ ਹੌਲੀ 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 ਇਹਨਾਂ ਨੇ ਬੈਕ ਫੁੱਟ 'ਤੇ ਲਿਜਾਣਾ ਸ਼ੁਰੂ ਕਰ ਦਿੱਤਾ। ਉਦੋਂ ਮੈਨੂੰ ਯਾਦ ਆ ਜਦੋਂ 2022 ਦੀਆਂ ਰੈਲੀਆਂ ਹੁੰਦੀਆਂ ਤਾਂ ਨਵਜੋਤ ਸਿੱਧੂ ਹਰ ਸਟੇਜ 'ਤੇ ਜਾ ਕੇ ਕਾਂਗਰਸ ਦੇ ਪ੍ਰਤੀ, ਕਾਂਗਰਸ ਦੇ ਉਮੀਦਵਾਰਾਂ ਦੇ ਹੱਕ 'ਤੇ ਚੋਣ ਪ੍ਰਚਾਰ ਉਹਨਾਂ ਨੇ ਕੀਤਾ। ਪਰ ਸੁਖਵਿੰਦਰ ਜੀ, ਉਸ ਵੇਲੇ ਸੱਤਾ ਵਿਰੋਧੀ ਲਹਿਰ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਸੀ, ਲੋਕ ਇੰਨੇ ਜ਼ਿਆਦਾ ਅਸੀਂ ਕਹਿ ਸਕਦੇ ਨਵਜੋਤ ਸਿੰਘ ਸਿੱਧੂ ਨੂੰ 22 ਦੇ ਵਿੱਚ ਚੋਣ ਰੈਲੀਆਂ ਨਹੀਂ ਕਰਨ ਦਿੱਤੀਆਂ ਗਈਆਂ, ਸੱਦਿਆ ਨਹੀਂ ਜਾਂਦਾ ਰਿਹਾ, ਜਾਂ ਫਿਰ ਸਿੱਧੂ ਨੇ ਪ੍ਰਚਾਰ ਜਿਹੜਾ ਉਹ ਕੀਤਾ ਨਹੀਂ ਉਸ ਤਰੀਕੇ, ਮਤਲਬ ਇਹਨਾਂ ਨੇ ਕਰਵਾਇਆ ਨਹੀਂ ਨਵਜੋਤ ਸਿੰਘ ਸਿੱਧੂ ਦੋ ਤਰੀਕੇ ਨਾਲ ਪ੍ਰਚਾਰ। 17 ਦੇ ਵਿੱਚ ਦੇਖੋ ਕੀਤਾ, ਤਾਂ 17 ਦੇ ਵਿੱਚ ਜਾ ਕੇ ਜਿਹੜਾ ਦੇਖੋ ਕਿੰਨਾ ਸੀਟਾਂ ਜਿੱਤੀਆਂ। ਔਰ ਮੈਨੂੰ ਇਹ ਵੀ ਚੇਤੇ ਆ ਕਿ ਬਹੁਤੇ ਬੰਦਿਆਂ ਨੂੰ ਇਹ ਵੀ ਗੱਲਾਂ ਕਹੀਆਂ ਗਈਆਂ ਕਿ ਜੇ ਭਾਈ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਪ੍ਰਚਾਰ ਕਰਨ ਲਈ ਸੱਦਣਾ ਤਾਂ ਚਰਨਜੀਤ ਸਿੰਘ ਚੰਨੀ ਨਹੀਂ ਆਉਣਗੇ, ਜੇ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਜੇ ਜਿਹੜਾ ਰੈਲੀ ਦੇ ਲਈ ਸੱਦਿਆ ਤਾਂ ਅੰਦਰ ਖਾਤੇ ਤੁਹਾਡਾ ਪਾਰਟੀ ਚ ਪਾਰਟੀ ਦੇ ਜਿਹੜਾ ਵਿਰੋਧ ਕਰਿਆ ਜਾਊਗਾ। ਤਾਂ ਨਵਜੋਤ ਸਿੰਘ ਸਿੱਧੂ ਨੂੰ ਵੀ ਹਰਾਇਆ ਸਾਰੀ ਕਾਂਗਰਸ ਨਾਲ, ਕਿ ਆਪਾਂ ਦੇਖਿਆ ਕਿਵੇਂ ਉੱਥੇ ਜਾਣ ਬੁੱਝ ਕੇ ਜਾ ਕੇ ਅੰਦਰ ਖਾਤੇ ਮੀਟਿੰਗਾਂ ਕਰਦੇ ਰਹੇ ਆ। ਔਰ ਜੇ ਕੋਈ ਨਵਜੋਤ ਸਿੰਘ ਸਿੱਧੂ ਨੂੰ ਰੈਲੀ ਤੇ ਸਾਦਾ ਸੀ, ਉਹਨੂੰ ਤਾਂ ਕਹਿ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਭਾਈ ਜੇ ਤੁਸੀਂ ਸਿੱਧੂ ਨੂੰ ਸੱਦਿਆ ਤਾਂ ਅੰਦਰ ਖਾਤੇ ਵਿਰੋਧ ਕਰਾਂਗੇ, ਤਾਂ ਉਹ ਡਰਦੇ ਸਾਦੇ ਨਹੀਂ ਸੀ। ਤਾਂ ਬਿਲਕੁਲ, ਤਾਂ ਸੁਖਵਿੰਦਰ ਜੀ ਫਿਰ ਇਸ ਸਭ ਕਾਸੇ ਦੇ ਵਿੱਚ ਨਵਜੋਤ ਸਿੱਧੂ ਕਿੱਦਾਂ ਜ਼ਿੰਮੇਵਾਰ ਬਣ ਗਿਆ? ਜੇ ਹੁਣ ਰਾਹੁਲ ਗਾਂਧੀ ਉਸ ਸਟੇਟਮੈਂਟ ਨੂੰ ਲੈ ਲਓ, ਚਲੋ ਆਪਾਂ ਰਾਜਨੀਤਿਕ ਲੋਕ ਨਹੀਂ ਆ, ਅਸੀਂ ਪੰਜਾਬ ਦੇ ਸਧਾਰਨ ਨਾਗਰਿਕ ਹੋ ਕੇ ਜੋ 5.5 ਸਾਲ ਦਾ ਮਾਫ ਕਰਨਾ 5 ਸਾਲ ਦਾ ਜੋ ਕਾਰਜਕਾਲ ਰਿਹਾ ਕੈਪਟਨ ਅਮਰਿੰਦਰ ਸਿੰਘ ਚਰਨਜੀਤ ਸਿੰਘ ਚੰਨੀ ਦਾ, ਲੋਕ ਸੁਖ ਆਪਣੇ ਸੁਖਵਿੰਦਰ ਜੀ ਇੰਨੇ ਦੁਖੀ ਸਨ ਕਿ ਲੋਕਾਂ ਨੇ ਫਿਰ ਇੱਕ ਬਦਲਾਅ
ਦੇ ਰੂਪ 'ਚ ਆਮ ਆਦਮੀ ਪਾਰਟੀ ਨੂੰ ਜਿਹੜੀ ਉਹ ਜਗ੍ਹਾ ਦਿੱਤੀ। ਹਾਲਾਂਕਿ ਸੱਤਾ ਉਹ ਆਮ ਆਦਮੀ ਪਾਰਟੀ ਨੇ ਕੀ ਕੀਤਾ ਨਹੀਂ ਕੀਤਾ ਉਹ ਗੱਲਾਂ ਵੱਖਰੀਆਂ ਨੇ, ਪਰ ਜੇਕਰ ਇਸ ਦੀ ਜ਼ਿੰਮੇਵਾਰੀ ਕੇਵਲ ਤੇ ਕੇਵਲ ਨਵਜੋਤ ਸਿੱਧੂ ਦਾ ਸੁੱਟੀ ਜਾਵੇ ਤਾਂ ਸੁਖਵਿੰਦਰ ਜੀ ਇਹ ਕਿਸੇ ਪੱਖ ਤੋਂ ਠੀਕ ਨਹੀਂ ਹੈਗਾ, ਕਿਉਂਕਿ ਉਸ ਵੇਲੇ ਕਾਂਗਰਸ ਦੀ ਆਪਣੀ ਅੰਦਰੂਨੀ ਧੜੇਬਾਜ਼ੀ, ਕਾਂਗਰਸ ਦੀਆਂ ਨੀਤੀਆਂ ਔਰ ਕਾਂਗਰਸ ਦੀ ਜਿਹੜੀ ਸਰਕਾਰ ਸੀ ਉਸ ਦਾ ਲੋਕਾਂ ਦੇ ਪ੍ਰਤੀ ਕਿਹੋ ਜਿਹਾ ਵਤੀਰਾ ਰਿਹਾ, ਸੁਖਵਿੰਦਰ ਜੀ ਸਾਰਾ ਕੁਝ ਉਸਦੇ ਸਾਹਮਣੇ ਆ। ਜਿੱਤ ਹਾਰ ਹੋ ਗਈ, ਹੁਣ 17 ਤੋਂ 18 ਆ ਗਈ ਅੱਜ ਦੀ ਤਰੀਕ 'ਚ, ਇੱਕ ਤੁਸੀਂ ਦੇਖ ਲਓ ਹੁਣ ਤਾਂ ਨਵਜੋਤ ਸਿੱਧੂ ਸਾਈਡ ਲਾਈਨ ਆ, ਅੱਜ ਦੀ ਤਰੀਕ ਦੇ ਵਿੱਚ ਤੁਸੀਂ ਦੇਖ ਲਓ ਕਿ ਕਾਂਗਰਸ ਦੇ ਨਾਲ ਕਿੰਨੇ ਕੁ ਲੋਕ ਜੁੜੇ ਆ। ਇਹਨਾਂ ਦੀ ਆਪਸੀ ਧੜੇਬੰਦੀ, ਜੇਕਰ ਉੱਪਰ ਦੇ ਚਾਰ ਬੰਦੇ ਦੀ ਮਾਝਾ ਬ੍ਰਿਗੇਡ ਦੀ ਗੱਲ ਕਰ ਲਓ, ਉਹ ਵੱਖਰੇ ਸੁਰ ਲਾਭਦੇ, ਰਾਜਾ ਬੜਿੰਗ ਦਾ ਕੋਈ ਪਤਾ ਨਹੀਂ, ਉਹ ਵੱਖਰੀ ਗੱਲ ਕਰਦਾ, ਜਿਹੜੇ ਅੱਜ ਦੀ ਤਰੀਕ 'ਚ ਵੀ ਇਕੱਠੇ ਨਹੀਂ, ਤਾਂ ਸੁਖਵਿੰਦਰ ਜੀ ਫਿਰ ਹੁਣ ਇਹ ਤਾਂ ਨਹੀਂ ਨਾ ਕਹਿ ਸਕਦੇ ਕਿ ਜੇਕਰ ਅਸੀਂ ਇਕੱਠੇ ਨਹੀਂ ਹੈਗੇ ਤਾਂ ਇਹਦੀ ਜ਼ਿੰਮੇਵਾਰੀ ਵੀ ਨਵਜੋਤ ਸਿੰਘ ਸਿੱਧੂ ਦੀ ਆ। ਸੋ ਕਹਿਣ ਦਾ ਅਰਥ ਆ ਕਿ ਆਪਣੀਆਂ ਗਲਤੀਆਂ ਕਦੇ ਦੂਜੇ ਦੇ ਉੱਤੇ ਸੁਖਵਿੰਦਰ ਜੀ ਨਹੀਂ ਸੁੱਟਣੀਆਂ ਚਾਹੀਦੀਆਂ। ਚਲੋ ਅਗਲੀ ਗੱਲ ਆਪਾਂ ਕਰਦੇ ਹਾਂ। ਅਣਖ ਸਾਹਿਬ, ਕੇਜਰੀਵਾਲ ਅਤੇ ਭਗਵੰਤ ਮਾਨ ਦਾ ਬੜਾ ਰੌਲਾ ਪਿਆ ਕੱਲ ਦਾ, ਕਹਿੰਦੇ ਕਿ 35 ਕਿਲੋਮੀਟਰ ਦਾ ਸਫ਼ਰ ਵੀ ਜਿਹੜਾ ਜਹਾਜ਼ਾਂ ਰਾਹੀਂ ਪੂਰਾ ਕੀਤਾ ਜਾ ਰਿਹਾ, ਜਿਹੜੇ ਕਦੇ ਟ੍ਰੇਨਾਂ ਤੇ ਆਉਂਦੇ ਹੁੰਦੇ ਸੀ, ਜਿਹੜੇ ਭਗਵੰਤ ਮਾਨ ਖੁਦ ਕਹਿੰਦੇ ਹੁੰਦੇ ਸੀ ਕਿ ਚਿੜੀ ਦੇ ਪੰਜੇ ਜਿੰਨਾ ਪੰਜਾਬ ਆ, ਤੇ ਇੱਥੇ ਹੈਲੀਕਾਪਟਰ ਦੀ ਲੋੜ ਕੀ ਹੈ, ਜੇ ਇੱਕ ਖੂੰਜੇ ਤੋਂ ਦੂਜੇ ਖੂੰਜੇ ਤੇ ਜਾਣਾ ਹੋਵੇ 3 ਤੋਂ 4 ਘੰਟਿਆਂ ਦੇ ਵਿੱਚ ਪਹੁੰਚ ਜਾਈਦਾ। ਹੁਣ ਕਹਿੰਦੇ ਕਿ ਕੇਜਰੀਵਾਲ ਸਾਹਿਬ ਤੋਂ ਸਫ਼ਰ ਕਰਾਉਣ ਦੇ ਲਈ ਜਿਹੜਾ 400 ਕਰੋੜ ਦੀ ਲਾਗਤ ਵਾਲਾ ਜਹਾਜ਼ ਆ, ਉਹ ਪੰਜਾਬ ਸਰਕਾਰ ਦੇ ਵੱਲੋਂ ਵਰਤਿਆ ਜਾ ਰਿਹਾ, ਕਿਵੇਂ ਦੇਖਦੇ ਹੋ, ਹੋਰ ਕੀ ਜਾਣਕਾਰੀ ਇਹਦੇ ਵਿੱਚ? ਸੁਖਵਿੰਦਰ ਜੀ, ਜਦੋਂ ਦੇ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਉਦੋਂ ਤੋਂ ਲੱਗਦਾ ਕਿ ਕੇਜਰੀਵਾਲ ਉਹਨਾਂ ਨੂੰ ਪੰਖ ਜਿਹੜੇ ਲੱਗ ਗਏ ਅਤੇ ਪੰਖ ਲਾਏ ਨੇ ਪੰਜਾਬ ਸਰਕਾਰ ਦੇ, ਅਤੇ ਪੰਖ ਇਸ ਪੱਖ ਤੋਂ ਲੱਗੇ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਆਉਣਾ ਹੁੰਦਾ ਤਾਂ ਉਹ ਹੈਲੀਕਾਪਟਰ ਦੀ ਵਰਤੋਂ ਕੀਤੀ ਜਾਂਦੀ ਹੈ, ਜੇ ਪੰਜਾਬ ਤੋਂ ਬਾਹਰ ਦੇ ਵੱਖਰੇ ਰਾਜਾਂ ਦੇ ਵਿੱਚ ਜਾ ਕੇ ਉਹਨਾਂ ਨੇ ਚੋਣ ਪ੍ਰਚਾਰ ਕਰਨਾ, ਜਹਾਜ਼ ਜਿਹੜਾ ਉਹ ਪੰਜਾਬ ਸਰਕਾਰ ਦਾ ਜਾਂਦਾ। ਅਤੇ ਹੁਣ ਪਤਾ ਲੱਗਾ ਕਿ ਜਿਹੜੀ ਮੋੜ ਮੰਡੀ 'ਚ ਰੈਲੀ ਹੋਈ ਸੁਖਵਿੰਦਰ ਜੀ, ਉਹ ਜਹਾਜ਼ ਵਰਤਿਆ ਗਿਆ ਜਿਸ ਦਾ 1 ਘੰਟੇ ਦਾ ਕਿਰਾਇਆ 10 ਲੱਖ ਰੁਪਇਆ ਪ੍ਰਤੀ ਘੰਟਾ, ਤੇ 35 ਕਿਲੋਮੀਟਰ ਦਾ ਸਫ਼ਰ ਵੀ ਜਿਹੜਾ ਕਹਿੰਦੇ ਨੇ ਕਿ ਉਸ ਹਵਾਈ ਜਹਾਜ਼ ਜਾਂ ਉਸ ਹੈਲੀਕਾਪਟਰ ਰਾਹੀਂ ਜਿਹੜਾ ਅਦਾ ਕੀਤਾ ਗਿਆ, ਇਹ ਇੱਕ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਆਈ ਹੈ। ਹੁਣ ਸੁਖਵਿੰਦਰ ਜੀ, ਇੱਕ ਪਾਸੇ ਤਾਂ ਪੰਜਾਬ ਸਰਕਾਰ ਕਰਜ਼ਾ ਲੈ ਰਹੀ ਹੈ, ਕਰਜ਼ਾ ਲੈ ਲੈ ਕੇ ਕੰਮ ਚਲਾ ਰਹੀ ਹੈ, ਹੁਣ 400 ਕਰੋੜ ਰੁਪਇਆ ਵਾਲਾ ਜਹਾਜ਼ ਜੇਕਰ ਆਪਣੀਆਂ ਰਾਜਨੀਤਿਕ ਇੱਛਾਵਾਂ ਦੀ ਪੂਰਤੀ ਜਾਂ ਰਾਜਨੀਤਿਕ ਅਕਾਵਾਂ ਨੂੰ ਖੁਸ਼ ਕਰਨ ਵਾਸਤੇ ਵਰਤਿਆ ਜਾ ਰਿਹਾ, ਤਾਂ ਸਿੱਧੂ ਸਾਹਿਬ ਫਿਰ ਇਹਦੇ ਉੱਤੇ ਸਵਾਲ ਉੱਠਣੇ ਪਾ ਜਾਂਦੇ, ਕਿਉਂਕਿ ਇਹ ਸਭ ਦਾ ਪੈਸਾ ਤੁਹਾਡੇ ਜਾਂ ਮੇਰੇ ਵਰਗੇ ਲੋਕਾਂ ਦੀ ਜੇਬ 'ਚੋਂ ਜਾਂ ਟੈਕਸ ਦੇ ਰੂਪ 'ਚ ਦਿੱਤਾ ਜਾਂਦਾ, ਇਹ ਉਹ ਪੈਸਾ। ਅਤੇ ਜਦੋਂ ਇੱਕ ਪਾਸੇ ਤਾਂ ਮੈਨੂੰ ਯਾਦ ਆ ਕਿ ਇਹੋ ਹੀ ਅਰਵਿੰਦ ਕੇਜਰੀਵਾਲ ਜਦੋਂ ਪਹਿਲੀ ਵਾਰ ਦਿੱਲੀ 'ਚ ਮੁੱਖ ਮੰਤਰੀ ਬਣਦੇ ਆ, ਅਤੇ ਇਹਨਾਂ ਕੋਲ ਇੱਕ ਆਲਟੋ ਗੱਡੀ, ਮੇਰਾ ਖਿਆਲ ਆਲਟੋ ਸੀ, ਆਲਟੋ ਗੱਡੀ ਹੁੰਦੀ ਜਿਹਦੇ ਵਿੱਚ ਆਉਂਦੇ ਆ, ਤਾਂ ਫਿਰ ਹੁਣ ਤੁਸੀਂ ਦੇਖ ਲਓ ਕਿ ਠੀਕ 8-9 ਸਾਲਾਂ ਬਾਅਦ ਉਸ ਵਿਅਕਤੀ ਨੇ ਵੀ ਜਿਹੜਾ ਸਫ਼ਰ ਆ ਉਹ ਹਵਾਈ ਜਹਾਜ਼ਾਂ ਤੱਕ ਕਰਨਾ ਸ਼ੁਰੂ ਕਰ ਦਿੱਤਾ। ਅਤੇ ਤੀਜੇ ਪਾਸੇ ਸੁਖਵਿੰਦਰ ਜੀ, ਕੱਲ੍ਹ ਇਹ ਵੀ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਈਡੀ ਸ਼ਾਇਦ ਇਹਨਾਂ ਮਸਲਿਆਂ ਕਰਕੇ ਹੀ ਇਹਨਾਂ ਦੇ ਪਿੱਛੇ ਜਿਹੜੀ ਉਹ ਪਈ ਆ, ਹੁਣ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ ਨੇ ਪੇਸ਼ ਹੋਣਾ ਈਡੀ ਦੇ ਸਾਹਮਣੇ 21 ਦਸੰਬਰ ਨੂੰ ਜਿਸ ਤਰੀਕੇ ਨਾਲ ਉਹਨਾਂ ਨੂੰ ਸੱਦਾ ਪੱਤਰ ਆਇਆ, ਤਾਂ ਸੁਖਵਿੰਦਰ ਜੀ ਈਡੀ ਨੇ ਫਿਰ ਇਹ ਵੀ ਨੋਟ ਕੀਤਾ ਹੋਏਗਾ ਕਿ ਉਹ ਬੰਦਾ ਜਿਹੜਾ ਪਹਿਲਾਂ ਕਹਿੰਦਾ ਸੀ ਅਸੀਂ ਆਮ ਆਦਮੀ ਨਾਗਰਿਕ ਬਣ ਕੇ ਕੰਮ ਜਿਹੜਾ ਕਰਨਾ, ਪਰ ਹੁਣ ਉਹਨਾਂ ਦੇ ਜਿਹੜੇ ਸ਼ੌਕ ਨੇ ਉਹ ਅਮੀਰ ਲੋਕਾਂ ਬਾਰੇ ਹੋ ਗਏ ਨੇ, ਕਿਉਂਕਿ ਇਹ ਜਿਹੜਾ ਹਵਾਈ ਜਹਾਜ਼ ਜਿਸ ਦੀ ਗੱਲ ਚੱਲ ਰਹੀ ਹੈ, ਸੁਖਵਿੰਦਰ ਜੀ ਕਹਿੰਦੇ ਨੇ ਕਿ ਅੱਤ ਅਮੀਰ ਲੋਕ ਹੀ ਇਸ ਨੂੰ ਵਰਤਦੇ ਆ। ਤੇ ਬਾਕੀ ਦੂਜੇ ਪਾਸੇ ਜੇਕਰ ਇਸ ਹਵਾਈ ਜਹਾਜ਼ ਦੇ ਪੰਜਾਬ ਦੇ ਸੰਦਰਭ ਦੀ ਗੱਲ ਕਰਾਂ, ਤਾਂ ਸੁਖਵਿੰਦਰ ਜੀ ਪੰਜਾਬ ਦੇ ਲੋਕ ਕਿੰਨੇ ਕੁ ਅਮੀਰ ਨੇ, ਇਹ ਵੀ ਇੱਕ ਪ੍ਰਸ਼ਨ ਹੈਗਾ। ਪਰ ਜੇਕਰ ਪੰਜਾਬ ਸਰਕਾਰ ਆਪਣੇ ਰਾਜਨੀਤਿਕ ਆਕਾਰ ਨੂੰ ਖੁਸ਼ ਕਰਨ ਵਾਸਤੇ ਇਹ ਕੁਝ ਕਰ ਰਹੀ ਹੈ, ਤਾਂ ਭਾਵ ਸੁਖਵਿੰਦਰ ਜੀ ਫਿਰ ਬਹੁਤ ਕੁਝ, ਉਹ ਵੀ ਇਲਜ਼ਾਮ ਸੁਖਵਿੰਦਰ ਜੀ ਫਿਰ ਸੱਚੇ ਹੋ ਸਕਦੇ ਆ। ਮੈਂ ਇਹ ਨਹੀਂ ਕਹਿ ਰਿਹਾ ਸੱਚੇ ਨੇ, ਹੋ ਸਕਦੇ ਆ ਜਿਨ੍ਹਾਂ ਦੀ ਜਾਂਚ ਸੁਖਵਿੰਦਰ ਜੀ ਈਡੀ ਕਰ ਰਹੀ ਹੈ, ਤੇ ਜਿਸ ਕੇਸ ਦੇ ਵਿੱਚ ਹੁਣ ਉਹਨਾਂ ਨੂੰ ਕੱਲ੍ਹ ਸੱਦਿਆ ਗਿਆ। ਇਹ ਮੈਂ ਤਾਂ ਜੋੜਦਾ ਪਿਆ ਕਿਉਂਕਿ ਬੰਦਾ ਜਦੋਂ ਹਵਾਈ ਜਹਾਜ਼ਾਂ ਦਾ ਸਫ਼ਰ ਕਰਦਾ ਤਾਂ ਫਿਰ ਦੂਜੇ ਪਾਸੇ ਉਸਦੀ ਜਿਹੜੀ ਆਰਥਿਕ ਸਥਿਤੀ ਸੁਖਵਿੰਦਰ ਜੀ ਉਹ ਵੀ ਬਹੁਤ ਮਜ਼ਬੂਤ ਹੋ ਚੁੱਕੀ ਹੁੰਦੀ ਹੈ, ਉਹ ਚਾਹੇ ਉਹ ਨਿੱਜੀ ਪੱਧਰ 'ਤੇ ਹੋਵੇ ਅਤੇ ਚਾਹੇ ਉਹ ਸਰਕਾਰੀ ਪੱਧਰ 'ਤੇ ਹੋਵੇ। ਬਾਕੀ ਇਹ ਜਿਹੜਾ ਕਸਾਰਾ ਸੁਖਵਿੰਦਰ ਜੀ ਪੰਜਾਬ ਸਰਕਾਰ ਨੂੰ ਲੱਗ ਰਿਹਾ, ਤਾਂ ਪੰਜਾਬ ਸਰਕਾਰ ਨੂੰ ਕੀ ਲੱਗਦਾ, ਪੰਜਾਬ ਦੇ ਲੋਕਾਂ ਨੂੰ ਲੱਗ ਰਿਹਾ, ਸਰਕਾਰ ਨੂੰ ਚਾਹੀਦਾ ਕਿ ਇਸ ਮੁੱਦੇ 'ਤੇ ਇੰਨੇ ਖਰਚੇ ਜਿਹੜੇ ਕਰਨ ਦੀ ਬਜਾਏ ਪੰਜਾਬ ਦੇ ਵਿੱਚ ਜਿਹੜੀ ਇਹ ਸਕੀਮਾਂ ਨੇ ਉਹਨਾਂ ਤੋਂ ਲਾਗੂ ਕਰੇ ਤੇ ਲੋਕਾਂ ਦਾ ਕੁਝ ਭਲਾ ਹੋ ਸਕੇ, ਕਿਉਂਕਿ ਪੰਜਾਬ ਸਰਕਾਰ ਅਕਸਰ ਇਹ ਕਹਿ ਦਿੰਦੇ ਕਿ ਅਸੀਂ ਤਾਂ ਪੰਜਾਬ ਦੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਹਾਂ, ਪਰ ਕੇਂਦਰ ਸਰਕਾਰ ਸਾਨੂੰ ਇਹ ਕਰਨ ਨਹੀਂ ਦਿੰਦੀ। ਪਰ ਜੋ ਤੁਹਾਡੇ ਕੋਲ ਪੈਸਾ ਹੈਗਾ, ਘੱਟੋ ਘੱਟ ਇਹ ਤਾਂ ਤੁਸੀਂ ਪੰਜਾਬ ਦੇ ਲੋਕਾਂ ਦੇ, ਪੰਜਾਬ ਦੀਆਂ ਵਿਕਾਸ ਸਕੀਮਾਂ ਦੇ ਉੱਤੇ ਖਰਚ ਲਓ, ਤਾਂ ਜੋ ਘੱਟੋ ਘੱਟ ਲੋਕਾਂ 'ਚ ਵੀ ਤੁਹਾਡੀ ਜਿਹੜੀ ਰਹਿ ਆ ਸੁਖਵਿੰਦਰ ਜੀ ਉਹ ਰਹਿ ਜਾਵੇ। ਜੀ, 1 ਘੰਟੇ ਦੇ ਕਹਿੰਦੇ 10 ਲੱਖ ਰੁਪਇਆ ਇਹਦਾ ਖਰਚਾ ਹੈਗਾ, ਤੇ ਇਹ ਪੰਜਾਬ ਦੇ ਸਰਕਾਰੀ ਖਜ਼ਾਨੇ ਦੀ ਬੋਝ ਹੈ, ਔਰ ਇੰਨਾ ਜਿਹੜਾ ਉਹ ਚੁੱਕਿਆ ਜਾ ਰਿਹਾ ਕਰਜ਼ਾ, ਔਰ ਜਿਹੜਾ ਕਰਜ਼ਾ ਚੁੱਕਿਆ ਜਾ ਰਿਹਾ ਉਹ ਕਿਤੇ ਲੱਗਦਾ ਤਾਂ ਦੀਦਾ ਨਹੀਂ, ਜੇ ਲੱਗਦਾ ਦੀਦਾ ਜਾਂ ਤਾਂ ਝੂਟਿਆਂ ਤੇ ਲੱਗਦਾ ਦਿਖ ਰਿਹਾ, ਤੇ ਜਾਂ ਫਿਰ ਆਪਾਂ ਨੂੰ ਅਖਬਾਰੀ
ਇਸ਼ਤਿਹਾਰਾਂ ਤੇ ਚੈਨਲਾਂ ਦੇ ਇਸ਼ਤਿਹਾਰਾਂ ਤੇ ਜਾਂ ਫਿਰ ਬੋਰਡਾਂ ਦੇ ਉੱਪਰ ਲੱਗਿਆ ਦਿਖਾਈ ਦੇ ਰਿਹਾ, ਹੋਰ ਤਾਂ ਕਿਤੇ ਜ਼ਿਲ੍ਹਾ ਨਹੀਂ। ਚਲੋ ਪੰਜਾਬ ਤੇ ਰਹਿਮ ਕਰੋ, ਪੰਜਾਬ ਬਥੇਰਾ ਪਹਿਲਾਂ ਹੀ ਕਰਜ਼ੇ 'ਚ ਡੁੱਬਿਆ, ਇਸ ਤਰੀਕੇ ਦੇ ਨਾਲ ਜਿਹੜਾ ਉਹ ਨਾ ਕਰੋ। ਭਗਵੰਤ ਮਾਨ ਤਾਂ ਕਹਿੰਦੇ ਸੀਗੇ ਕਿ ਮੈਂ ਇੱਕ ਇੱਕ ਰੁਪਈਆ ਜਿਹੜਾ ਬਚਾਊਂਗਾ ਪੰਜਾਬ ਦਾ, ਪਰ ਇਹ ਜਿਹੜਾ ਇੱਕ ਇੱਕ ਰੁਪਈਆ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਜਿਹੜਾ ਇਸ ਤਰੀਕੇ ਨਾਲ ਉਡਾਇਆ ਜਾ ਰਿਹਾ, ਇਧਰਲੇ ਪਾਸੇ ਵੀ ਭਗਵੰਤ ਮਾਨ ਸਾਹਿਬ ਰਹਿਮ ਜਿਹੜਾ ਕਰੋ। ਤੇ ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ, ਬੜੇ ਸਖਤ ਹੁਕਮ ਹੋਏ ਆ ਡੀਜੀਪੀ ਤੋਂ ਲੈ ਕੇ ਔਰ ਐਸਐਸਪੀ ਤੱਕ, ਜਿਹੜੇ ਹੁਕਮ ਨੇ ਡੀਜੀਪੀ ਸਾਹਿਬ ਦੇ ਵੀ ਹੁਕਮ ਨੇ, ਔਰ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਤੁਸੀਂ ਅਮਲਾ ਫੈਲਾ ਆਪਣਾ ਰੀਟਰ ਸਟੈਨੋ ਗਨਮੈਨ PSO ਜਿਹੜੇ ਪਿੱਛੋਂ ਲੈ ਕੇ ਆਏ ਉਹ ਤੁਰੰਤ ਵਾਪਸ ਕਰੋ। ਕਹਿੰਦੇ ਇਹਦੇ ਆਉਣ ਦੇ ਨਾਲ ਜਿਹੜੇ ਕਰਪਸ਼ਨ ਦੀਆਂ ਸੰਭਾਵਨਾਵਾਂ ਜ਼ਿਆਦਾ ਵੱਧ ਰਹੀਆਂ ਨੇ ਅੱਜ ਕੱਲ੍ਹ, ਕਿਵੇਂ ਦੇਖਦੇ ਹੋ ਅਣਕੀ ਸਾਹਿਬ? ਜਿਹੜੇ ਪਿੱਛੋਂ ਆਉਂਦਾ ਸਿਸਟਮ ਉਹ ਫਿਰ ਅੱਗੇ ਆ ਕੇ ਸੈਟਿੰਗਾਂ ਕਰਨ ਦਾ ਹੀ ਕੰਮ ਕਰਦਾ ਹੈ, ਇਹ ਇੱਕ ਚੰਗਾ ਕਦਮ ਆਪਾਂ ਕਹਿ ਸਕਦੇ ਹਾਂ ਸਰਕਾਰ ਦਾ ਔਰ ਡੀਜੀਪੀ ਸਾਹਿਬ ਦਾ। ਸੁਖਵਿੰਦਰ ਜੀ, ਬੜੀ ਪੁਰਾਣੀ ਗੱਲ ਤੁਹਾਨੂੰ ਮੈਂ ਲੱਗਾ ਦੱਸਣ। ਇੱਕ ਖੇਤਰ 'ਚ SSP ਆਇਆ ਤੇ ਨਾਲ ਉਹ ਦੋ ਬੰਦੇ ਉਹ ਨਾਲ ਲੈ ਕੇ ਆਇਆ। ਇਹ ਅੱਜ ਦਾ ਚੱਲਣ ਨਹੀਂ, ਬੜਾ ਪੁਰਾਣਾ ਚੱਲਣ ਚੱਲਦਾ ਪਿਆ। ਦੋ ਨੇ SHO ਨਾਲ ਲਿਆਂਦੇ, ਪਿਛਲੇ ਜਿਹੜੇ ਥਾਣੇ 'ਚ ਪਹਿਲੇ ਜ਼ਿਲ੍ਹੇ 'ਚ ਲੱਗੇ ਸੀ, ਦੂਜੇ ਜ਼ਿਲ੍ਹੇ 'ਚ ਲੈਂਦੇ, ਜ਼ਿਲ੍ਹੇ ਦਾ ਨਾਂ ਨਹੀਂ ਦੱਸਾਂਗਾ। ਤੇ ਜਦੋਂ ਉਹ ਨਾਲ ਆ ਗਏ ਤੇ ਉਹਨਾਂ ਨੂੰ ਆਉਂਦਿਆਂ ਸਾਰ SSP ਸਾਹਿਬ ਨੇ ਅੱਜ ਜੁਆਇਨ ਕੀਤਾ ਤੇ ਜਿਹੜੇ ਦੋ ਨਾਲ ਆਏ ਉਹਨਾਂ ਨੂੰ ਅਗਲੇ ਦਿਨ ਹੀ SHO ਲਾ ਦਿੱਤਾ ਗਿਆ। ਤੇ ਪੁਲਿਸ ਹਲਕਿਆਂ ਦੇ ਵਿੱਚ ਉਹਨਾਂ ਦਿਨਾਂ 'ਚ ਫਿਰ ਇਹ ਗੱਲ ਕਹੀ ਜਾਣ ਲੱਗੀ ਕਿ ਇਹ ਵਿਅਕਤੀ ਦਾਜ 'ਚ ਆਏ ਆ। SSP ਦਾਜ 'ਚ ਲਿਆਉਂਦਾ ਦੋ ਬੰਦੇ ਜਾਂ ਤਿੰਨ ਬੰਦੇ ਪੱਕੇ ਜਿਹੜੇ ਨਾਲ ਹੀ ਚੱਲਦੇ ਸੀ। ਤੇ ਇਹ ਵਰਤਾਰਾ ਸੁਖਵਿੰਦਰ ਜੀ ਜਿਹੜਾ ਦਾਜ 'ਚ ਲਿਆਉਣ ਵਾਲਾ ਵਰਤਾਰਾ ਤੇ ਅਕਾਲੀ ਭਾਜਪਾ ਸਰਕਾਰ ਸਮੇਂ ਵੀ ਰਿਹਾ, ਬਾਅਦ ਵਿੱਚ ਵੀ ਚੱਲਦਾ ਰਿਹਾ ਤੇ ਗਾਂਹ ਵੀ ਚੱਲਣਾਗੇ, ਬੇਸ਼ੱਕ ਜਿੱਦਾਂ ਦੇ ਮਰਜ਼ੀ ਹੋ ਜਾਏ। ਕਿਉਂਕਿ ਇਹ ਉਹ ਵਿਅਕਤੀ ਹੁੰਦੇ ਨੇ, ਚਾਹੇ ਉਹ PSO ਹੋਵੇ, ਚਾਹੇ ਉਹ ਰੀਡਰ ਹੋਵੇ, ਜਾਂ ਕੋਈ PA ਹੋਣ, PSO ਹੋਵੇ, ਕੋਈ ਵੀ ਹੋਵੇ, ਇਹ ਉਹ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਅਗਲੇ ਜ਼ਿਲ੍ਹੇ 'ਚ ਜਾ ਕੇ ਬਾਕੀ ਫਿਰ ਸੈਟਿੰਗ ਜਿਹੜੀ ਆ ਉਹ ਕਰਨੀ ਹੁੰਦੀ ਹੈ, ਤੈਅ ਕਰਨੇ ਹੁੰਦੇ ਆ ਕਿ ਥਾਣੇ ਕਿਸ ਕਿਸ ਰੇਟ 'ਚ ਲੈਣੇ ਆ। ਮੈਨੂੰ ਇਹ ਵੀ ਯਾਦ ਆ ਸੁਖਵਿੰਦਰ ਜੀ ਕਿ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਥਾਣਾ ਸੀ, ਉੱਥੇ ਦੋ SHO ਲਾ ਦਿੱਤੇ ਗਏ। ਹਾਲਾਂਕਿ ਦੋ SHO ਕਦੀ ਲੱਗਦੇ ਨਹੀਂ, ਦੋ SHO ਲਾ ਦਿੱਤੇ ਗਏ। ਇੱਕ SHO ਨੇ ਕੰਮ ਕਰਨਾ ਸੀ, ਦੂਜੇ SHO ਨੂੰ ਪੈਸੇ ਜਿਹੜੇ ਇਕੱਠੇ ਕਰਕੇ SSP ਸਾਹਿਬ ਤੱਕ ਪਹੁੰਚਾਉਣੇ ਸੀ, ਉਹ ਵੀ ਬੜਾ ਬਾਦ ਵਿਵਾਦਾਂ ਦਾ ਵਿਸ਼ਾ ਰਿਹਾ। ਇਹ ਪਹਿਲੀ ਵਾਰੀ ਉਸ ਵਕਤ ਹੋਇਆ, ਖਾਸ ਤੌਰ ਤੇ ਅਕਾਲੀ ਭਾਜਪਾ ਸਰਕਾਰ ਦੇ ਸਮੇਂ, ਤੇ ਜਿਹੜਾ ਪੈਸੇ ਇਕੱਠੇ ਕਰਨ ਵਾਲਾ ਸੀ ਉਹ ਦਾਜ ਵਿੱਚ ਆਇਆ ਸੀ। ਤੋ ਠੀਕ ਆ, ਇਹ ਸਥਿਤੀਆਂ ਬੀਤੇ ਲੰਬੇ ਸਮੇਂ ਤੋਂ ਚੱਲਦੀਆਂ ਪਈਆਂ। ਤੇ ਜੇਕਰ ਹੁਣ DGP ਸਾਹਿਬ ਨੇ ਇਹ ਹੁਕਮ ਕੀਤੇ ਨੇ, ਜਾਰੀ ਕੀਤੇ ਨੇ, ਤਾਂ ਸੁਖਵਿੰਦਰ ਜੀ ਇਹੋ ਸੋਚ ਕੇ ਕੀਤੇ ਹੋਣਗੇ ਕਿ ਹਾਂ ਵੀ ਜਿਹੜਾ ਭ੍ਰਿਸ਼ਟਾਚਾਰ ਉਸ ਨੂੰ ਰੋਕਿਆ ਜਾ ਸਕੇ, ਕਿਉਂਕਿ ਜਿਹੜਾ ਫਿਰ ਇਹ ਅਮਲਾ ਨਾਲ ਜਾਂਦਾ ਸੁਖਵਿੰਦਰ ਜੀ ਫਿਰ ਇਹੋ ਹੀ ਜਿਹੜੀਆਂ ਤੈਅ ਕਰਦਾ, ਰਕਮਾਂ ਤੈਅ ਕਰਦਾ ਆ ਕਿ ਹਾਂ ਵੀ ਸਾਨੂੰ ਇਸ ਥਾਣੇ ਦੇ ਵਿੱਚ SHO ਲੱਗਣ ਦੇ ਇੰਨੇ ਪੈਸੇ, ਗੁੱਚੀ ਲੱਗਣ ਦੇ ਇੰਨੇ ਪੈਸੇ, ਜਾਂ ਦੂਜੇ ਬੰਨੇ ਤਫਤੀਸ਼ੀ ਅਫਸਰ ਲੱਗਣ ਦੇ ਇੰਨੇ ਪੈਸੇ। ਤਾਂ ਸੁਖਵਿੰਦਰ ਜੀ ਇਹ ਫਿਰ SHO ਲੱਗਣ ਦਾ ਮੰਨ ਲਓ 1.5 ਲੱਖ ਰੁਪਈਆ ਦੇਣਾ SHO ਨੇ SSP ਨੂੰ, ਤਾਂ ਫਿਰ ਸੁਖਵਿੰਦਰ ਜੀ ਘੱਟ ਤੋਂ ਘੱਟ ਉਹ 3 ਲੱਖ ਤਾਂ ਇਕੱਠਾ ਕਰੂਗਾ ਕਰੂਗਾ, ਕਿਉਂਕਿ 1.5 ਲੱਖ ਤਾਂ ਉਹਨੇ ਹਰ ਮਹੀਨੇ ਦੇਣਾ ਤੇ 1.5 ਲੱਖ ਉਹਨੇ ਆਪਣੀ ਜੇਬ 'ਚ ਪਾਉਣਾ। ਸੋ ਇਹੋ ਜਿਹੀ ਨਿਲਾਮੀਆਂ ਸੁਖਵਿੰਦਰ ਜੀ ਹੋਈਆਂ ਰਹੀਆਂ ਨੇ ਔਰ ਗਾਂਹ ਵੀ ਹੁੰਦੀਆਂ ਰਹਿਣਗੀਆਂ। ਇਹ ਗੱਲ ਪੱਕੀ ਜੀ, ਇਹ ਨਹੀਂ ਹੋ ਸਕਦਾ ਇਹ ਹੁਕਮ ਆ ਗਏ ਤੇ ਇਹ ਕੰਮ ਖਤਮ ਹੋ ਜੇ। ਬਾਕੀ ਹਾਂ, ਇਹ ਵੇਖਣਾ ਜ਼ਰੂਰ ਹੋਏਗਾ ਕਿ ਸਰਕਾਰ ਨੇ ਹੁਕਮ ਲਾਗੂ ਤੇ ਕਰਦੇ ਚੰਗਾ ਕਦਮ ਆ ਕਿ ਭ੍ਰਿਸ਼ਟਾਚਾਰ ਰੋਕਿਆ ਜਾਊਗਾ, ਕਿਉਂਕਿ ਜਦੋਂ ਫਿਰ SSP ਜਾਂ SHO ਤੇ ਕਿਸੇ ਚੀਜ਼ ਦਾ ਬੋਝ ਹੀ ਨਹੀਂ ਕਿ ਉੱਪਰ ਦੇਣਾ, ਤਾਂ ਫਿਰ ਸੁਖਵਿੰਦਰ ਜੀ ਭ੍ਰਿਸ਼ਟਾਚਾਰ ਹੋਊਗਾ ਨਹੀਂ। ਪਰ ਸਿੱਧੂ ਸਾਹਿਬ ਡੰਡਾ ਨੂੰ ਲੱਗੇ ਲਹੂ ਦਾ ਸਵਾਦ ਇੱਡੀ ਛੇਤੀ ਜਾਂਦਾ ਨਹੀਂ। ਜੇ ਹੁੰਦਾ ਇਹੋ ਜਿਹੇ ਕਾਗਜ਼ੀ ਪੱਤਰੀ ਹੁਕਮ ਬੜੀ ਵਾਰੀ ਪਹਿਲਾਂ ਵੀ ਆਏ ਨੇ, ਗਾਂਹ ਵੀ ਆਉਣਗੇ, ਪਰ ਅਮਲ ਦੇ ਵਿੱਚ ਨਹੀਂ ਜੇ ਆਉਂਦੇ ਹੁੰਦੇ। ਇਹ ਮੇਰਾ ਆਪਣਾ ਤਜਰਬਾ ਦੱਸਦਾ, ਕਿਉਂਕਿ ਬੀਤੇ ਲੰਬੇ ਸਮੇਂ 'ਚ ਮੈਨੂੰ ਇਸ ਦੀ ਪੂਰਨ ਜਾਣਕਾਰੀ ਜਿਹੜੀ ਰਹੀ ਆ। ਬਾਕੀ ਹੁਣ ਵੇਖਣਾ ਹੋਵੇਗਾ, ਸਰਕਾਰ ਨੇ ਇਹ ਚਿੱਠੀ ਜਾਰੀ ਜ਼ਰੂਰ ਕਰਤੀ ਆ ਕਿ ਵਾਕਈ ਜਿਹੜੇ ਅਮਲੇ ਨਾਲ ਆਏ ਨੇ ਉਹ ਵਾਪਸ ਜਾਂਦੇ ਆ। ਪ੍ਰਸ਼ਨ ਇੱਥੇ ਪੈਦਾ ਹੁੰਦਾ ਇਹ ਆ ਕਿ SSP ਜਿਹੜੇ ਜਾਂ DGP ਨੇ ਜਾਂ DSP ਨੇ ਜਿਹੜੇ ਨਾਲ ਆਪਣੇ ਬੰਦੇ ਲਿਆਂਦੇ ਆ, ਕਿ ਇਹਨਾਂ ਹੁਕਮਾਂ ਤੋਂ ਬਾਅਦ ਉਹ ਵਾਪਸ ਚਲੇ ਜਾਣਗੇ। ਇਹਦਾ ਵੀ ਇੱਕ ਟੈਸਟਿੰਗ ਸਿੱਧੂ ਸਾਹਿਬ ਜ਼ਰੂਰ ਕਰ ਲੈਣਾ ਚਾਹੀਦਾ ਸਾਨੂੰ ਵੀ ਆਪਣੇ ਪੱਧਰ ਤੇ, ਤਾਂ ਜੋ ਪਤਾ ਲੱਗੇ ਕਿ ਸਰਕਾਰ ਦੀਆਂ ਇਹ ਸਕੀਮਾਂ ਕਿੱਥੋਂ ਕੁ ਤੱਕ ਸਫਲ ਹੁੰਦੀਆਂ ਨੇ, ਜਾਂ ਕੇਵਲ ਲੋਕਾਂ ਨੂੰ ਵੀ ਵਿਖਾਉਣ ਵਾਸਤੇ ਇਹ ਪੱਤਰ ਜਿਹੜੇ ਜਾਰੀ ਕੀਤੇ ਨੇ। ਜੀ ਸਿੱਧੂ ਸਾਹਿਬ, ਅਣਖ ਸਾਹਿਬ, ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ। ਸਾਨੂੰ ਪ੍ਰੋਫੈਸਰ ਮਨਜੀਤ ਸਿੰਘ ਅਣਕੀ ਸਾਹਿਬ ਜਿਨ੍ਹਾਂ ਦੇ ਵੱਲੋਂ ਇਨਾਮ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਕੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।